You are listening to the online streaming service from Emmanuel Church, Handsworth, Birmingham, UK. ਇਸ ਐਤਵਾਰ ਦੀ ਸਵੇਰ ਜੋ ਪ੍ਰਭੂ ਦਾ ਦਿਨ ਹੈ, ਇਸ ਮੀਟਿੰਗ ਦੇ ਦੁਆਰਾ ਜੋ ਲੋਕੀ ਜੁੜੇ ਹੋਇਆ ਇਸ ਮੁਲਕ ਚੋਂ ਜਾਂ ਬਾਹਰਲੇ ਮੁਲਕਾਂ ਵਿੱਚੋਂ, ਅਸੀਂ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਸੀਂ ਇਸ ਮੰਡਲੀ ਵਿੱਚ ਤਾਂ ਨਹੀਂ ਇਕੱਠੇ ਹੋ ਸਕਦੇ ਕਿਉਂਕਿ ਕਰੋਨਾ ਵਾਇਰਸ ਦੇ ਚਲਦੇ ਲੋਕਡਾਊਨ ਦੇ ਦੁਆਰਾ ਅਸੀਂ ਘਰਾਂ 'ਚ ਬੈਠੇ ਹਾਂ, ਅਤੇ ਪਰ ਫਿਰ ਵੀ ਇਸ ਔਨਲਾਈਨ ਮੀਟਿੰਗ ਦੇ ਦੁਆਰਾ ਅਸੀਂ ਆਪਣੇ ਪ੍ਰਭੂ ਦੇ ਲੋਕਾਂ ਵਿੱਚ ਇੱਕ ਮਨੋ ਹੋ ਕੇ ਉਹਦੀ ਉਪਾਸਨਾ, ਉਹਦੀ ਤਾਰੀਫ, ਉਹਦੀ ਵਡਾਈ ਵਿੱਚ ਅਸੀਂ ਇਕੱਠੇ ਭਾਗ ਲੈ ਸਕਦੇ ਹਾਂ। ਆਓ ਹੁਣ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਆਇਤ ਪੜ੍ਹੀਏ। ਯਸ਼ਾਯਾ ਨਬੀ ਦੀ ਪੁਸਤਕ, ਉਹਦਾ 9ਵਾਂ ਅਧਿਆਇ ਅਤੇ 6ਵੀਂ ਆਇਤ। ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ। ਰਾਜ ਉਹਦੇ ਮੋਢੇ ਉੱਤੇ ਹੋਵੇਗਾ ਅਤੇ ਉਹਦਾ ਨਾਮ ਇਉਂ ਸੱਦਿਆ ਜਾਵੇਗਾ, ਅਚਰਜ ਸਲਾਹੂ, ਸ਼ਕਤੀਮਾਨ ਪਰਮੇਸ਼ਵਰ, ਅਨਾਦਿ ਪਿਤਾ, ਸ਼ਾਂਤੀ ਦਾ ਰਾਜਕੁਮਾਰ। ਇਹ ਬਹੁਤ ਖੂਬਸੂਰਤ ਆਇਤਾਂ ਇੱਥੇ ਯਸ਼ਾਯਾ ਨਬੀ ਨੇ 700 ਸਾਲ ਪਹਿਲਾਂ ਮਸੀਹ ਦੇ ਆਉਣ ਤੋਂ ਪਹਿਲਾਂ ਇਹ ਭਵਿੱਖਬਾਣੀ ਕੀਤੀ। ਬਹੁਤ ਖੂਬਸੂਰਤ ਆਇਤਾਂ ਅਸੀਂ ਬਾਈਬਲ 'ਚ ਦੇਖਦੇ ਹਾਂ, ਪਰ ਇਹ ਇੱਕ ਬਹੁਤ ਵੱਡਾ ਖਜ਼ਾਨਾ ਇੱਕ ਮਸੀਹੀ ਵਾਸਤੇ, ਜਿਹੜਾ ਕਿਸੇ ਵੀ ਵੇਲੇ ਇਹਨਾਂ ਆਇਤਾਂ ਕੋਲ ਆਵੇ ਉਹ ਹਮੇਸ਼ਾ ਕੁਝ ਨਾ ਕੁਝ ਲੈ ਕੇ ਹੀ ਜਾਂਦਾ ਹੈ। ਪਰ ਇਸ ਲੋਕਡਾਊਨ ਦੇ ਦੁਆਰਾ ਜੋ ਸਾਡੀ ਘਰਾਂ 'ਚ ਸਥਿਤੀ ਬਣੀ ਹੋਈ ਆ, ਅਸੀਂ ਕਈ ਵਾਰ ਨਿਰਾਸ਼ ਹੋ ਜਾਂਦੇ ਹਾਂ, ਪਰ ਅਸੀਂ ਜੇ ਪ੍ਰਭੂ ਵਿੱਚ ਹਾਂ ਤਾਂ ਅਸੀਂ ਇਹਨਾਂ ਆਇਤਾਂ ਕੋਲ ਆਈਏ, ਅਸੀਂ ਬਹੁਤ ਜ਼ਿਆਦਾ ਕੰਫਰਟ ਅਤੇ ਸਕੂਨ ਪਾ ਸਕਦੇ ਹਾਂ। ਤਾਂ ਹੁਣ ਇਸ ਅੱਗੇ ਵਧਣ ਤੋਂ ਪਹਿਲਾਂ ਇੱਕ ਗੀਤ ਗਾਵਾਂਗੇ ਜੋ ਸਕਰੀਨ 'ਤੇ ਆਵੇਗਾ। ਅਸੀਂ ਚਾਹੁੰਦੇ ਕਿ ਤੁਸੀਂ ਸਾਡੇ ਨਾਲ ਇਸ ਗੀਤ ਵਿੱਚ ਸ਼ਾਮਲ ਹੋਵੋ। Israel, lianda o
ਹੁਣ ਪ੍ਰਾਰਥਨਾ ਦੇ ਵਿੱਚ ਆਈਏ। ਸਵਰਗੀ ਪਿਤਾ, ਦਿਆਲੂ ਪਰਮੇਸ਼ਵਰ, ਅਸੀਂ ਤੁਹਾਡੀ ਮਹਿਮਾ ਤਾਰੀਫ ਵਡਾਈ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਡੇ ਵਾਸਤੇ ਸ਼ਾਂਤੀ ਦਾ ਰਾਜਕੁਮਾਰ, ਇੱਕ ਅਚਰਜ ਸਲਾਹੋ ਦਿੱਤਾ ਪਿਤਾ ਪਰਮੇਸ਼ਵਰ, ਜਿਸ ਦੇ ਕੋਲ ਅਸੀਂ ਕਿਸੇ ਸਮੇਂ ਵੀ ਆ ਸਕਦੇ ਹਾਂ ਪਿਤਾ ਜੀ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਪ੍ਰਭੂ ਯਿਸੂ ਮਸੀਹ ਦਾ, ਜੋ ਸਾਡੇ ਵਾਸਤੇ ਇਸ ਦੁਨੀਆ 'ਤੇ ਆਇਆ ਅਤੇ ਸਾਡੇ ਪਾਪਾਂ ਨੂੰ ਲੈ ਗਿਆ ਪਿਤਾ ਜੀ। ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਵਰ। ਅਸੀਂ ਪ੍ਰਾਰਥਨਾ ਕਰਦੇ ਹਾਂ ਇਹ ਔਨਲਾਈਨ ਮੀਟਿੰਗ ਜੋ ਤੁਸੀਂ ਜੋ ਵੀ ਸਾਡੇ ਵਾਸਤੇ ਪ੍ਰੋਵੀਜ਼ਨ ਦਿੱਤਾ, ਅਸੀਂ ਘਰਾਂ 'ਚ ਬੈਠੇ ਅਸੀਂ ਤੁਹਾਡੇ ਨਾਲ, ਤੁਹਾਡੇ ਲੋਕਾਂ ਦੇ ਨਾਲ ਅਸੀਂ ਜੁੜ ਸਕਦੇ ਹਾਂ, ਅਸੀਂ ਚਰਚ ਦੇ ਵਿੱਚ ਹਿੱਸਾ ਲੈ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਜੋ ਵੀ ਸਾਡੇ ਵਾਸਤੇ ਤੁਸੀਂ ਇੰਤਜ਼ਾਮ ਕੀਤਾ। ਪ੍ਰਭੂ ਜੀ ਪ੍ਰਾਰਥਨਾ ਕਰਦੇ ਹਾਂ ਕਿਰਨ ਦੇ ਕਜ਼ਨ ਸੁਰਿੰਦਰ, ਜੋ ਇਸ ਹਫ਼ਤੇ ਉਹਨਾਂ ਦੀ ਡੈਥ ਹੋ ਗਈ, ਉਹ ਅਸੀਂ ਪ੍ਰਾਰਥਨਾ ਕਰਦੇ ਕਿ ਉਹਨਾਂ ਦੇ ਨਾਲ ਹੋਵੋ, ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਹੋਵੋ, ਕਿਰਨ ਦੇ ਨਾਲ ਹੋਵੋ। ਤੀਰਥ ਅੰਕਲ, ਉਹਨਾਂ ਦੀ ਕਜ਼ਨ ਬਕਸੋ ਦੀ ਡੈਥ ਹੋ ਗਈ COVID-19 ਕਰਕੇ। ਪ੍ਰਾਰਥਨਾ ਕਰਦੇ ਪ੍ਰਭੂ ਜੀ ਉਹਨਾਂ ਦੇ ਤੁਸੀਂ ਪਰਿਵਾਰ ਦੇ ਨਾਲ ਹੋਵੋ, ਤੁਸੀਂ ਆਪਣਾ ਉਹਨੂੰ ਸਵਰਗੀ ਸਕੂਨ ਦਿਓ ਪ੍ਰਭੂ ਜੀ। ਅਤੇ ਪ੍ਰਾਰਥਨਾ ਕਰਦੇ ਪ੍ਰਭੂ ਜੀ ਇਹ ਮੌਕਾ ਹੋਵੇ, ਜੋ ਲੋਕ ਤੁਹਾਨੂੰ ਨਹੀਂ ਜਾਣਦੇ ਉਹ ਤੁਹਾਡੇ ਕੋਲ ਆਉਣ, ਤਾਂ ਤੁਹਾਡੇ ਵਿੱਚ ਪ੍ਰਭੂ ਜੀ ਉਹ ਇੱਕ ਸਵਰਗੀ ਕੰਫਰਟ ਪਾ ਸਕਣ। ਪ੍ਰਭੂ ਜੀ ਧੰਨਵਾਦ ਕਰਦੇ ਹਾਂ ਡੇਵਿਡ ਗਲਾਸਕੋ ਵਾਸਤੇ, ਜੋ ਹੁਣ ਘਰ ਵਾਪਸ ਆ ਗਏ ਹੌਸਪੀਟਲ ਵਿੱਚੋਂ। ਪ੍ਰਾਰਥਨਾ ਕਰਦੇ ਅਰੁਣ ਵਾਸਤੇ, ਅਤੇ ਪ੍ਰਾਰਥਨਾ ਕਰਦੇ ਹਾਂ ਮਿਸਟਰ ਸ਼ੇਖਸ ਜੋ ਰਿਸ਼ਤੇਦਾਰ ਉਹਨਾਂ ਵਾਸਤੇ, ਅਤੇ ਖਾਸ ਕਰਕੇ ਪ੍ਰਾਰਥਨਾ ਕਰਦੇ ਹਾਂ ਗੀਤਾ ਦੀ ਮੰਮ ਵਾਸਤੇ, ਜੋ ਉਹ ਟਰੀਟਮੈਂਟ ਦੀ ਵੇਟ ਕਰ ਰਿਹਾ, ਉਹਨਾਂ ਦੀ ਅੱਖ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ, ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਪ੍ਰਭੂ ਜੀ ਉਹ ਉਹਨਾਂ ਨੂੰ ਠੀਕ ਕਰੋ। ਅਤੇ ਪ੍ਰਾਰਥਨਾ ਕਰਦੇ ਪ੍ਰਭੂ ਜੀ ਜਿਹੜੇ ਵੀ ਕੀ ਵਰਕਰਸ ਆ, ਜੋ NHS ਆ, ਜੋ ਡਾਕਟਰਸ ਆ, ਜੋ ਨਰਸਿਸ ਆ, ਰਲ ਕੇ ਇਸ ਮੁਲਕ ਨੂੰ ਚਲਾਉਣ ਵਿੱਚ ਮਦਦ ਕਰਦੇ ਪ੍ਰਭੂ ਜੀ, ਹਰ ਇੱਕ ਦੇ ਨਾਲ ਹੋਵੋ। ਆਪਣੀ ਚਰਚ ਮੰਡਲੀ ਦੇ ਜੋ ਲੋਕ ਤੁਹਾਡੀ ਸੇਵਾ 'ਚ ਲੱਗੇ ਹੋਏ ਆ ਪਿਤਾ ਪਰਮੇਸ਼ਵਰ, ਉਹਨਾਂ ਦੇ ਤੁਸੀਂ ਨਾਲ ਹੋਵੋ ਪ੍ਰਭੂ ਜੀ। ਪ੍ਰਾਰਥਨਾ ਕਰਦੇ ਆ ਅੰਕਲ ਮਹਿੰਦਰ ਦੀ ਫੈਮਿਲੀ ਵਾਸਤੇ, ਤੁਸੀਂ ਉਹਨਾਂ ਨੂੰ ਆਪਣਾ ਸਵਰਗੀ ਸ਼ਾਂਤੀ ਅਤੇ ਤੁਸੀਂ ਸਵਰਗੀ ਉਹਨਾਂ ਨੂੰ ਕੰਫਰਟ ਦਿਓ। ਅਤੇ ਪ੍ਰਾਰਥਨਾ ਕਰਦੇ ਪ੍ਰਭੂ ਜੀ ਸਾਡੀਆਂ ਸਰਕਾਰਾਂ ਵਾਸਤੇ ਵੀ ਪ੍ਰਭੂ ਜੀ, ਉਹਨਾਂ ਨੂੰ ਜੋ ਵੀ ਉਹ ਡਿਸੀਜ਼ਨ ਲੈਣ, ਜੋ ਵੀ ਉਹ ਫੈਸਲਾ ਲੈਣ ਪ੍ਰਭੂ ਜੀ, ਉਹ ਉਹਨਾਂ ਦੇ ਨਾਲ ਹੋਵੋ, ਤਾਂ ਕਿ ਇਹ ਬਹੁਤ ਔਖਾ ਸਮਾਂ ਇੱਕ ਮੁਲਕ ਦੇ ਚਲਾਉਣਾ, ਤਾਂ ਕਿ ਇਕੋਨਮੀ ਨੂੰ ਬਹੁਤ ਜ਼ਿਆਦਾ ਧੱਕਾ ਲੱਗ ਰਿਹਾ ਪ੍ਰਭੂ ਜੀ, ਤੁਸੀਂ ਨਾਲ ਹੋਵੋ, ਇਹਨਾਂ ਲੀਡਰਸ ਦੇ ਨਾਲ ਹੋਵੋ। ਅਤੇ ਪ੍ਰਾਰਥਨਾ ਕਰਦੇ ਪ੍ਰਭੂ ਜੀ ਜੋ ਗਰੀਬ ਲੋਕ, ਜੋ ਹੋਰਾਂ ਮੁਲਕਾਂ 'ਚ ਜੋ ਤੁਹਾਡੇ ਨਾਮ ਦੇ ਵਿੱਚ ਸਫਰ ਹੋ ਰਹੇ ਪਿਤਾ ਪਰਮੇਸ਼ਵਰ, ਹਰ ਇੱਕ ਦੇ ਨਾਲ ਹੋਵੋ। ਅਤੇ ਸਾਰਾ ਕੁਛ ਪ੍ਰਭੂ ਯਿਸੂ ਮਸੀਹ ਨਾਮ 'ਚ ਮੰਗਦਾ, ਆਮੀਨ। ਆਉਣ ਵਾਲੇ ਜੋ ਨੋਟਿਸਿਸ ਅਤੇ ਐਲਾਨ ਉਹ ਹੁਣ ਦੇਖਾਂਗੇ। ਸੰਡੇ ਸਕੂਲ ਜੋ 3 ਵਜੇ ਹੋਵੇਗਾ, ਉਹ ਜ਼ੂਮ ਮੀਟਿੰਗ ਦੇ ਦੁਆਰਾ ਤੁਸੀਂ ਜੁਆਇਨ ਕਰ ਸਕਦੇ ਹੋ। ਮੰਗਲਵਾਰ ਨੂੰ ਪੰਜਾਬੀ ਪ੍ਰੇਅਰ ਮੀਟਿੰਗ ਹੁੰਦੀ ਜੋ 7 ਵਜੇ, ਤੁਸੀਂ ਜ਼ੂਮ ਮੀਟਿੰਗ ਦੁਆਰਾ 7 ਵਜੇ ਤੁਸੀਂ ਜੁੜ ਸਕਦੇ ਹੋ। ਅਤੇ ਬੁੱਧਵਾਰ ਨੂੰ ਜੋ ਇੰਗਲਿਸ਼ ਭੈਣਾਂ ਭਾਈਆਂ ਵਾਸਤੇ ਜਿਹੜੀ ਮੀਟਿੰਗ ਕੀਤੀ ਜਾਂਦੀ ਉਹ 7 ਵਜੇ ਹੋਵੇਗੀ। ਅਤੇ ਜੇ ਪ੍ਰਭੂ ਦੀ ਮਰਜ਼ੀ ਹੋਈ ਤਾਂ ਅਸੀਂ ਇੱਕ ਅਗਲੇ ਐਤਵਾਰ 11 ਵਜੇ ਫਿਰ ਇਹ ਔਨਲਾਈਨ ਮੀਟਿੰਗ ਜੋ ਸਟਰੀਮਿੰਗ ਹੁੰਦੀ ਆ ਉਹਦੇ ਵਿੱਚ ਅਸੀਂ ਇਕੱਠੇ ਹੋਵਾਂਗੇ। ਅਤੇ ਸ਼ਾਮੀ 3 ਵਜੇ ਸੰਡੇ ਸਕੂਲ ਹੋਵੇਗਾ ਜ਼ੂਮ ਮੀਟਿੰਗ ਦੁਆਰਾ। ਅਤੇ ਉਸ ਤੋਂ ਅਗਲੇ ਹਫ਼ਤੇ ਥੋੜ੍ਹੀ ਜਿਹੀ ਤਬਦੀਲੀ ਆਉਣ ਵਾਲੀ ਆ, ਕਿਉਂਕਿ ਸ਼ਾਮ ਦੀ ਮੀਟਿੰਗ ਸ਼ੁਰੂ ਕਰਨ ਬਾਰੇ ਅਸੀਂ ਸੋਚਦੇ, ਇਸ ਕਰਕੇ ਜਿਹੜਾ ਅਗਲੇ ਹਫ਼ਤੇ ਦਾ ਸੰਡੇ ਸਕੂਲ ਹੋਵੇਗਾ ਉਹ ਸ਼ੁੱਕਰਵਾਰ ਨੂੰ 22 ਮਈ ਨੂੰ 6 ਵਜੇ ਹੋਵੇਗਾ। ਅਤੇ ਇਸ ਦੇ ਬਾਰੇ ਅਸੀਂ ਹੋਰ ਜਾਣਕਾਰੀ ਦੇਵਾਂਗੇ ਸੋਸ਼ਲ ਮੀਡੀਆ ਦੁਆਰਾ, ਪਰ ਸੰਡੇ ਦੀ ਈਵਨਿੰਗ ਮੀਟਿੰਗ 6 ਵਜੇ ਹੋਵੇਗੀ ਜ਼ੂਮ ਮੀਟਿੰਗ ਦੁਆਰਾ। ਪਰ ਇਹਦੇ ਬਾਰੇ ਅਸੀਂ ਹੋਰ ਜਾਣਕਾਰੀ ਦੇਵਾਂਗੇ ਸੋਸ਼ਲ ਮੀਡੀਆ ਦੇ ਦੁਆਰਾ, ਅਤੇ ਅਗਲੇ ਹਫ਼ਤੇ ਤੁਸੀਂ ਇਹਦੇ ਬਾਰੇ ਹੋਰ ਜਾਣਕਾਰੀ ਪਾਓਗੇ। ਅਤੇ ਇਸ ਤੋਂ ਬਾਅਦ ਜੋ ਅੱਜ ਦਾ ਵਚਨ ਪੜ੍ਹਿਆ ਜਾਵੇਗਾ, ਜੋ ਦਾਸ ਤੁਹਾਡੇ ਅੱਗੇ ਲੈ ਕੇ ਆਓ, ਮੈਂ ਹੁਣ ਪੜ੍ਹੂੰਗਾ। ਰੂਥ ਦੀ ਕਿਤਾਬ, ਉਹਦਾ ਪਹਿਲਾ ਅਧਿਆਇ 1 ਤੋਂ 5 ਆਇਤ ਤੱਕ। ਰੂਥ ਦੀ ਵਫਾਦਾਰੀ। ਨਿਆਂਇਆਂ ਦੇ ਰਾਜ ਦੇ ਸਮੇਂ ਵਿੱਚ ਅਜਿਹਾ ਹੋਇਆ, ਜੋ ਉਸ ਦੇਸ਼ ਵਿੱਚ ਕਾਲ ਪੈ ਗਿਆ,
ਅਤੇ ਬੈਤਲਹਮ ਯਹੂਦਾ ਦਾ ਇੱਕ ਮਨੁੱਖ ਆਪਣੀ ਤੀਵੀਂ ਅਤੇ ਦੋਹਾਂ ਪੁੱਤਰਾਂ ਸਣੇ ਮੁਆਬ ਦੇ ਦੇਸ਼ ਵਿੱਚ ਵਸਣ ਨੂੰ ਚੱਲਿਆ। ਉਸ ਮਨੁੱਖ ਦਾ ਨਾਮ ਅਲੀਮਕ ਅਤੇ ਉਹਦੀ ਤੀਵੀਂ ਦਾ ਨਾਮ ਨਾਓਮੀ ਸੀ, ਔਰ ਉਹਦੇ ਪੁੱਤਰਾਂ ਅਤੇ ਨਾਮ ਮਹਿਲੋਨ ਅਤੇ ਕਿਲੌਨ ਸਨ। ਇਹ ਬੈਤਲਹਮ ਯਹੂਦਾ ਦੇ ਇਫਰਾਥੀ ਸਨ। ਸੋ ਉਹ ਮੁਆਬ ਦੇ ਦੇਸ਼ ਵਿੱਚ ਆਣ ਕੇ ਉੱਥੇ ਰਹੇ। ਨਾਓਮੀ ਦਾ ਪਤੀ ਅਲੀਮਕ ਮਰ ਗਿਆ ਅਤੇ ਉਹ ਉਹਦੇ ਦੋਵੇਂ ਪੁੱਤਰ ਰਹਿ ਗਏ। ਉਹ ਦੋਹਾਂ ਨੇ ਮੁਆਬ ਦੀਆਂ ਤੀਵੀਆਂ ਵਿੱਚੋਂ ਵਹੁਟੀਆਂ ਵਿਆਹੀਆਂ। ਇੱਕ ਦਾ ਨਾਮ ਆਰਪਾ ਅਤੇ ਦੂਜੀ ਦਾ ਨਾਮ ਰੂਥ ਸੀ, ਅਤੇ ਉਹ 10 ਕੁ ਵਰ੍ਹੇ ਉੱਥੇ ਰਹੇ। ਇਸ ਦੇ ਪਿੱਛੋਂ ਮਹਿਲੋਨ ਅਤੇ ਕਿਲੌਨ ਦੋਵੇਂ ਮਰ ਗਏ। ਸੋ ਉਹ ਤੀਵੀਂ ਆਪਣੇ ਦੋਹਾਂ ਪੁੱਤਰਾਂ ਅਤੇ ਪਤੀ ਕੋਲੋਂ ਇਕੱਲੀ ਛੱਡੀ ਗਈ। ਪ੍ਰਭੂ ਦਾ ਵਚਨ ਜੋ ਦਾਸ ਤੁਹਾਡੇ ਅੱਗੇ ਲੈ ਕੇ ਆਊਗਾ, ਉਸ ਤੋਂ ਪਹਿਲਾਂ ਅਸੀਂ ਇੱਕ ਗੀਤ ਗਾਵਾਂਗੇ ਜੋ ਸਕਰੀਨ 'ਤੇ ਆਵੇਗਾ। ਅਸੀਂ ਚਾਹੁੰਦੇ ਤੁਸੀਂ ਸਾਡੇ ਨਾਲ ਉਹ ਘਰਾਂ 'ਚ ਬੈਠੇ ਗੀਤ ਗਾਓ। The book of Ruth in the Old Testament is a fascinating book. ਜੋ ਪੁਰਾਣੇ ਨੇਮ ਦੇ ਵਿੱਚ ਰੂਥ ਦੀ ਕਿਤਾਬ ਹੁੰਦੀ ਆ, ਇੱਕ ਬਹੁਤ ਸੋਹਣੀ ਤਰੀਕੇ ਆਉਂਦੀ ਆ। It's a beautiful account of love devotion. ਔਰ ਉਹ ਹੈਗਾ ਕਿ ਜਿਹੜਾ ਇੱਕ ਪਿਆਰ ਅਸੀਂ ਦੇਖਦੇ ਕਿੰਨਾ ਇੱਕ ਸੋਹਣਾ ਪਿਆਰ ਆ। And also redemption.
ਔਰ ਉੱਥੇ ਨਿਸਤਾਰੇ ਦੀ ਵੀ ਗੱਲ ਹੁੰਦੀ ਆ It deals with common people in a common setting. ਔਰ ਇਹ ਇੱਕ ਆਮ ਜਿਹੜੇ ਸਧਾਰਨ ਲੋਕੀ ਹੁੰਦੇ ਆ ਉਹਨਾਂ ਦੇ ਇਹ ਗੱਲਬਾਤ ਦੌਰਾਨ ਆ Who are guided by the hand of God. ਔਰ ਉਹ ਕਿ ਜਿਹੜੇ ਪਰਮੇਸ਼ਰ ਦੇ ਦੁਆਰਾ ਪਰਮੇਸ਼ਰ ਦੇ ਹੱਥ ਦੁਆਰਾ ਚਲਾਏ ਗਏ It's a beautifully crafted piece of literature ਔਰ ਇੱਕ ਬਹੁਤ ਸੋਹਣਾ ਇੱਕ ਲਿਖਤਾਂ ਜਿਹੜੀਆਂ ਹੈਗੀਆਂ ਜਿਹੜੀ ਸੁੰਦਰਤਾ ਬਹੁਤ ਸੋਹਣੀ ਆ that begins with tragedy, death, ਔਰ ਉਹ ਇੱਕ ਦੁੱਖ ਨਾਲ ਇੱਕ ਮੌਤ ਦਾ ਉੱਥੇ ਜ਼ਿਕਰ ਆਉਂਦਾ ਉਹਦੇ ਨਾਲ ਸ਼ੁਰੂਆਤ ਹੁੰਦੀ ਆ and ends with joy, a wedding, and the birth of an important child. ਔਰ ਜਦੋਂ ਅਖੀਰ ਤੇ ਅਸੀਂ ਦੇਖਦੇ ਆ ਕਿ ਉੱਥੇ ਜਿਹੜਾ ਅਖੀਰ ਤੇ ਗੱਲ ਆਉਂਦੀ ਆ ਕਿ ਉੱਥੇ ਇੱਕ ਸ਼ਾਦੀ ਆ ਉੱਥੇ ਇੱਕ ਬੱਚੇ ਦਾ ਜਨਮ ਹੁੰਦਾ ਆ So on a Sunday morning, we'll be looking at this particular book and preaching through it. ਔਰ ਜੋ ਰੂਥ ਦੀ ਕਿਤਾਬ ਆ ਇਹਦੇ ਉੱਤੇ ਐਤਵਾਰ ਦਾ ਜਿਹੜਾ ਸਮਾਂ ਹੋਊਗਾ ਉਹਦੇ ਉੱਤੇ ਅਸੀਂ ਧਿਆਨ ਲਾਉਂਦੇ ਰਹਾਂਗੇ Now, there are many themes that run through the book of Ruth, and we'll be touching on them as we work through the book. ਔਰ ਬਹੁਤ ਸਾਰੇ ਮਜ਼ਬੂਨ ਆ ਜਾਂਦੇ ਆ ਜਿਹੜੀ ਰੂਥ ਦੀ ਕਿਤਾਬ ਆ ਉਹਦੇ ਵਿੱਚ ਕੁਝ ਧਿਆਨ ਦੇਵਾਂਗੇ But there is one particular theme that I want to draw your attention to, ਔਰ ਇੱਕ ਜਿਹੜੀ ਖਾਸ ਲਹਿਰ ਮਜ਼ਬੂਨ ਤੇ ਧਿਆਨ ਦੇਣਾ ਆ which again runs right the way through the book of Ruth, and that is the truth of God's providence. ਔਰ ਉਹ ਇਹ ਆ ਜਿਹੜੀ ਲਹਿਰ ਮਜ਼ਬੂਨ ਕਿ ਜੋ ਪਰਮੇਸ਼ਰ ਦਾ ਜਿਹੜਾ ਇੱਕ ਇੰਤਜ਼ਾਮ ਆ ਉਹ ਤੇ ਜ਼ਿਆਦਾ ਧਿਆਨ ਦੇਣਾ ਆ Which basically means that God is actually involved in this world. ਔਰ ਇਸ ਤੋਂ ਸਾਨੂੰ ਪਤਾ ਲੱਗਦਾ ਕਿ ਸੱਚੀ ਮੁੱਚੀ ਜੋ ਪਰਮੇਸ਼ਰ ਆ ਉਹ ਦੁਨੀਆ ਦੇ ਵਿੱਚ ਉਹਦਾ ਹੱਥ ਹੈ ਦੁਨੀਆ ਨੂੰ ਚਲਾ ਰਿਹਾ Often behind the scenes, ਔਰ ਕਈ ਵਾਰੀ ਜਿਹੜਾ ਸਾਨੂੰ ਕੁਝ ਦਿਖਾਈ ਨਹੀਂ ਦਿੰਦਾ and He controls all events to Or- bring about His purposes. ਔਰ ਜੋ ਕੁਝ ਵੀ ਦੁਨੀਆ ਦੇ ਵਿੱਚ ਹੁੰਦਾ ਆ ਪਰਮੇਸ਼ਰ ਸਮਿਆਂ ਦੇ ਮੁਤਾਬਕ ਕੁਝ ਲੈ ਕੇ ਆਉਂਦਾ ਤਾਂ ਕਿ ਉਹਦੇ ਜਿਹੜੇ ਮਕਸਦ ਆ ਪੂਰੇ ਹੋਣ And I think the book of Ruth is particularly relevant to us today ਔਰ ਅੱਜ ਜਿਹੜੀ ਇਹ ਰੂਥ ਦੀ ਕਿਤਾਬ ਆ ਸਾਡੇ ਉੱਤੇ ਬਹੁਤ ਲਾਗੂ ਹੁੰਦੀ ਆ because of the state of the world we find ourselves in. ਔਰ ਇਸ ਵੇਲੇ ਜੋ ਇਸ ਦੁਨੀਆ ਦੀ ਹਾਲਤ ਹੈ ਜਿਹਦੇ ਦੁਨੀਆ 'ਚ ਰਹਿ ਰਹੇ ਆ With the pandemic claiming so many lives, ਔਰ ਜਿਹੜੀਆਂ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਇਸ ਸਮੇਂ ਜੋ ਵਾਇਰਸ ਦੇ ਨਾਲ ਚਲੇ ਗਈਆਂ and people's lives being destroyed ਔਰ ਬਹੁਤ ਸਾਰੇ ਜਿਹੜੇ ਲੋਕਾਂ ਦੇ ਜਿਹੜੇ ਜੀਵਨ ਆ ਉਹ ਤਬਾਹ ਹੋ ਗਏ because of financial loss and also the loss of their jobs and loved ones. ਔਰ ਉਹ ਕਿ ਜਦੋਂ ਲੋਕਾਂ ਦੇ ਕੰਮ ਕਰ ਜਾਂਦੇ ਰਹੇ ਔਰ ਜਦੋਂ ਉਹਨਾਂ ਦੇ ਅਜ਼ੀਜ਼ ਉਹ ਗੁਜ਼ਰ ਗਏ And in this climate, you may find Christians saying something like this: God is in control. ਔਰ ਤੁਸੀਂ ਫਿਰ ਕਈ ਵਾਰੀ ਸੁਣਿਆ ਹੋਣਾ ਕਿ ਜਿਹੜੇ ਮਸੀਹੀ ਲੋਕ ਉਹ ਕਹਿੰਦੇ ਆ ਕਿ ਹਾਂ ਕਿ ਪਰਮੇਸ਼ਰ ਸਾਰਾ ਕੁਝ ਸੰਭਾਲਦਾ ਹੈ ਉਹ ਦੇਖਦਾ ਹੈ God is sovereign. God rules over all things. ਕਿ ਪਰਮੇਸ਼ਰ ਜੋ ਹੈ ਸ਼ਕਤੀਮਾਨ ਆ ਔਰ ਸਭ ਕਾਸੇ ਉੱਤੇ ਉਹ ਰਾਜ ਕਰਦਾ ਆ But then people say, is God really in control? ਪਰ ਫਿਰ ਲੋਕੀ ਕਈ ਵਾਰੀ ਕਹਿੰਦੇ ਆ ਕਿ ਸੱਚੀ ਮੁੱਚੀ ਕੀ ਹੈ ਇਦਾਂ ਪਰਮੇਸ਼ਰ ਸੱਚੀ ਮੁੱਚੀ ਹੈ Now, I can present a doctrinal or theological argument to show you from the Bible that God is in control. ਔਰ ਦੇਖ ਸਕਦੇ ਆ ਲਿਖਤਾਂ ਦੇ ਵਿੱਚੋਂ ਔਰ ਜੋ ਸਾਨੂੰ ਬਾਈਬਲ ਦੀ ਸਿੱਖਿਆ ਮਿਲਦੀ ਆ ਕਿ ਹਾਂ ਉੱਥੋਂ ਸਬੂਤ ਮਿਲਦਾ ਕਿ ਪਰਮੇਸ਼ਰ ਹੈ But the best way to show you is to see it actually being played out in people's lives here in the Bible. ਔਰ ਅਸੀਂ ਉੱਥੋਂ ਵੀ ਦੇਖ ਸਕਦੇ ਹਾਂ ਕਿ ਜਿਹੜਾ ਸਭ ਤੋਂ ਵਧੀਆ ਗੱਲ ਇਹ ਆ ਕਿ ਜਦੋਂ ਪਰਮੇਸ਼ਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਸਾਨੂੰ ਦਿਖਾਉਂਦਾ ਆ ਕਿ ਉੱਥੋਂ ਸਾਨੂੰ ਸਬੂਤ ਮਿਲਦੇ ਆ And to see demonstrated practically before our very eyes. ਔਰ ਉਹ ਕਿ ਜਿਹੜੀਆਂ ਸਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਅਸੀਂ ਦੇਖਦੇ ਹਾਂ ਕਿ ਸੱਚਮੁੱਚ ਪਰਮੇਸ਼ਰ ਦਿਖਾਉਂਦਾ ਆ ਕਿ ਉਹ ਕਿਸ ਤਰ੍ਹਾਂ ਕੰਮ ਕਰਦਾ And to ਹੈ show you that nothing is by chance or fate or luck. ਔਰ ਫਿਰ ਅਸੀਂ ਦੇਖਦੇ ਹਾਂ ਕਿ ਸੱਚਮੁੱਚ ਇਸ ਤਰ੍ਹਾਂ ਨਹੀਂ ਕਿ ਕੋਈ ਐਵੇਂ ਹੀ ਹੋ ਗਿਆ ਜਾਂ ਕੋਈ ਕਿਸੇ ਦੀ ਕਿਸਮਤ ਚੰਗੀ ਬਣ ਗਈ ਜਾਂ ਉਹਦਾ ਉਹ ਐਵੇਂ ਹੋ ਗਿਆ No, it's God. ਪਰ ਨਹੀਂ ਇਹ ਪਰਮੇਸ਼ਰ ਹੈ ਜੋ ਕੁਛ ਕਰਦਾ ਹੈ God is in control. ਕਿ ਪਰਮੇਸ਼ਰ ਹੈ ਜੋ ਸਾਰਾ ਕੁਝ ਸੰਭਾਲਦਾ ਹੈ And He uses all things for His purposes. ਔਰ ਉਹ ਆਪਣੇ ਮਕਸਦ ਪੂਰੇ ਕਰਨ ਦੇ ਵਾਸਤੇ ਸਾਰਾ ਕੁਝ ਜਿਹੜਾ ਉਹ ਚਲਾਉਂਦਾ ਹੈ And we see this very thing in the book of Ruth. ਔਰ ਇਹ ਕੁਝ ਅਸੀਂ ਦੇਖਦੇ ਹਾਂ ਜਦੋਂ ਅਸੀਂ ਰੂਥ ਦੀ ਕਿਤਾਬ ਤੇ ਧਿਆਨ ਦਿੰਦੇ ਹਾਂ When my wife and I were young, ਜਦੋਂ ਮੈਂ ਤੇ ਮੇਰੀ ਪਤਨੀ ਭਾਈ ਕਹਿੰਦੇ ਕਿ ਜਵਾਨ ਸੀ we would exploit different things. ਔਰ ਕੁਝ ਫਰਕ ਜਿਹੜੀਆਂ ਚੀਜ਼ਾਂ ਗੱਲਾਂ ਬਾਤਾਂ ਦੇਖਦੇ ਸੀ And on one occasion, we climbed up for our 5th wedding anniversary the highest mountain in Great Britain. That's Ben Nevis in Scotland. ਔਰ ਸਕਾਟਲੈਂਡ ਦੇ ਵਿੱਚ ਜਿਹੜੀ ਹੈਗੀ ਆ ਪਹਾੜੀ ਬਹੁਤ ਸਭ ਤੋਂ ਉੱਚੀ ਆ ਜਦੋਂ ਸਾਡੀ 5ਵੀਂ ਸਾਲਗਿਰਾ ਸੀਗੀ ਉਹਦੇ ਉੱਤੇ ਚੜ੍ਹੇ Now, I suppose you can get to the top of Ben Nevis on a helicopter.
ਔਰ ਜਿਹੜਾ ਹੈਲੀਕਾਪਟਰ ਆ ਉਹਦੇ ਦੁਆਰਾ ਤੁਸੀਂ ਬੈਨ ਨੈਵਿਸ ਜਿਹੜੀ ਉਹ ਪਹਾੜੀ ਆ ਉਹਦੇ ਦੁਆਰਾ ਤੁਸੀਂ ਉੱਤੇ ਜਾ ਸਕਦੇ ਆ You could admire the view, ਔਰ ਉੱਥੇ ਜਿਹੜੀ ਸੁੰਦਰਤਾ ਆ ਉਹਨੂੰ ਦੇਖ ਸਕਦੇ ਆ and there's no effort on your part, ਔਰ ਉਹਦੇ ਵਿੱਚ ਤੁਹਾਡੀ ਕੋਈ ਆਪਣੀ ਜਿਹੜੀ ਆ ਕੋਈ ਤੁਸੀਂ ਜੋ ਉੱਥੇ ਤੁਸੀਂ ਮਿਹਨਤ ਨਹੀਂ ਕੀਤੀ but you get to your destination. ਪਰ ਤੁਸੀਂ ਉੱਥੇ ਪਹੁੰਚ ਗਏ ਆ ਜਿੱਥੇ ਤੁਸੀਂ ਪਹੁੰਚਣਾ ਸੀ But the Christian life is not like that, not like traveling on a helicopter. You become a Christian and God takes you straight to heaven. ਪਰ ਜਿਹੜਾ ਮਸੀਹੀ ਜੀਵਨ ਆ ਉਹ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਤੁਸੀਂ ਹੈਲੀਕਾਪਟਰ ਤੇ ਬੈਠੇ ਤੇ ਤੁਸੀਂ ਸਵਰਗ ਪਹੁੰਚ ਗਏ ਪਰ ਜਿਹੜਾ ਮਸੀਹੀ ਜੀਵਨ ਆ ਉਹ ਆਪ ਖੁਦ ਇੱਕ ਜੱਦੋ ਜਹਿਦ ਕਰਕੇ ਉੱਥੇ ਪਹੁੰਚਣਾ ਆ No, what we did was we walked up the mountain. ਪਰ ਕੀ ਅਸੀਂ ਕੀ ਕੀਤਾ ਸੀਗਾ ਕਿ ਅਸੀਂ ਉਸ ਪਹਾੜੀ ਉੱਤੇ ਚੜ੍ਹ ਕੇ ਗਏ ਤੁਰ ਕੇ ਗਏ We didn't have proper equipment, boots and so on. ਸਾਡੇ ਕੋਲ ਬਹੁਤ ਜ਼ਿਆਦਾ ਵਧੀਆ ਸਮਾਨ ਨਹੀਂ ਸੀ ਜੋ ਸਾਨੂੰ ਹੋਣੇ ਚਾਹੀਦੇ ਸੀਗੇ ਜਿਹੜੇ ਸਾਡੇ ਬੂਟਸ ਜਾਂ ਕੋਈ ਹੋਰ ਚੀਜ਼ਾਂ ਚਾਹੀਦੀਆਂ ਸੀ It was tough. ਔਰ ਮੁਸ਼ਕਲ ਸੀ Sometimes there were easy slopes. ਕਈ ਵਾਰੀ ਕੁਛ ਉੱਤੇ ਰਸਤੇ ਸੀਗੇ ਥੋੜੇ ਜਿੱਥੇ ਸੌਖਾ ਸੀ Other times there were steep inclines. ਔਰ ਕਈ ਉੱਥੇ ਰਸਤੇ ਸੀ ਜਿਹੜੇ ਬਹੁਤ ਉੱਚੀਆਂ ਜਗ੍ਹਾ ਤਾਂ ਨੂੰ ਜਾਂਦੀਆਂ ਸੀ Sometimes the path was clear, sometimes it was rocky. ਔਰ ਕਈ ਥਾਂ ਥੋੜਾ ਪੱਧਰਾ ਸੀਗਾ ਔਰ ਕਈ ਥਾਂ ਕੁਛ ਉੱਥੇ ਪਥਰੀਲੇ ਸੀ It was sunny at the bottom, on top there was snow. ਔਰ ਥੱਲੇ ਜਿਹੜਾ ਸੀਗਾ ਉੱਥੇ ਧੁੱਪ ਲੱਗੀ ਸੀਗੀ ਔਰ ਉੱਪਰ ਜਦੋਂ ਗਏ ਉੱਥੇ ਠੰਡ ਸੀ ਬਰਫ਼ ਸੀ So Gita struggled. I had to hold her hand and her bag. ਔਰ ਗੀਤਾ ਨੂੰ ਮੁਸ਼ਕਲ ਲੱਗੀ ਔਰ ਉਹਦਾ ਮੈਂ ਹੱਥ ਫੜਿਆ ਔਰ ਜੋ ਉਹਦਾ ਬੈਗ ਸੀ ਉਹ ਵੀ ਮੈਂ ਚੱਕਿਆ Sometimes we slipped. ਔਰ ਕਈ ਵਾਰੀ ਅਸੀਂ ਤਿਲਕ ਵੀ ਜਾਂਦੇ ਸੀ It was tiring. We didn't train for it. ਔਰ ਬਹੁਤ ਮੁਸ਼ਕਲ ਸੀਗਾ ਥਕਾਵਟ ਵੀ ਮਹਿਸੂਸ ਨਹੀਂ ਕਿਉਂਕਿ ਅਸੀਂ ਉਹਦੀ ਬਹੁਤ ਤਿਆਰੀ ਨਹੀਂ ਸੀ ਕੀਤੀ But once we were on top, it was exhilarating to see the view. ਔਰ ਜਦੋਂ ਅਸੀਂ ਉੱਥੇ ਇੱਕ ਵਾਰੀ ਪਹੁੰਚ ਗਏ ਉੱਥੇ ਉਚਾਈ ਤੇ ਉੱਥੋਂ ਫਿਰ ਜਿਹੜਾ ਦ੍ਰਿਸ਼ ਦਿਖਦਾ ਸੀਗਾ ਉਹ ਬਹੁਤ ਨਜ਼ਾਰਾ ਅੱਛਾ ਸੀ This is what the Christian life is like. ਔਰ ਜਿਹੜੀ ਮਸੀਹੀ ਜੀਵਨ ਆ ਉਹ ਕੁਝ ਇਸ ਤਰ੍ਹਾਂ ਦਾ ਹੀ ਆ It's like climbing a mountain. ਕਿ ਜਿਸ ਤਰ੍ਹਾਂ ਪਹਾੜੀ ਉੱਤੇ ਚੜ੍ਹਨਾ ਹੁੰਦਾ ਆ Sometimes it's smooth. ਔਰ ਕਈ ਵਾਰੀ ਕੁਝ ਹੁੰਦੇ ਆ ਕਿ ਸਮੇਂ ਜਦੋਂ ਬਹੁਤ ਸਾਰਾ ਠੀਕ ਹੁੰਦਾ ਆ Sometimes there are steep inclines. ਔਰ ਕਈ ਵਾਰੀ ਫਿਰ ਉਹ ਹੁੰਦੇ ਕਿ ਜਦੋਂ ਜਿਹੜੇ ਤਰਾ ਚੜ੍ਹਾ ਉਚਾਈਆਂ ਆਉਂਦੀਆਂ Sometimes there are setbacks, ਔਰ ਕਈ ਵਾਰੀ ਜਿਹੜਾ ਪਿੱਛੇ ਨੂੰ ਵੀ ਅਸੀਂ ਆ ਜਾਂਦੇ ਆ disappointments. ਔਰ ਕਈ ਵਾਰੀ ਜਿਹੜੀਆਂ ਉਦਾਸੀ ਨਿਰਾਸ਼ਾ ਆ ਜਾਂਦੀ ਹੈ Sometimes you take 2 steps forward and it's like taking 1 step back. ਔਰ ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਕਿ ਤੁਸੀਂ ਥੋੜਾ ਜਿਹਾ ਅੱਗੇ ਨੂੰ ਜਾਂਦੇ ਆ ਤੁਸੀਂ ਫਿਰ ਪਿੱਛੇ ਨੂੰ ਮੁੜ ਕੇ ਥੋੜਾ ਆ ਜਾਂਦੇ ਆ At times it's tiring, other times you can relax and enjoy the view. ਔਰ ਫਿਰ ਉਹ ਹੁੰਦਾ ਕਿ ਜਦੋਂ ਤੁਸੀਂ ਦੇਖਦੇ ਆ ਕੁਛ ਕਿ ਉੱਥੇ ਦਾ ਸੋਹਣਾ ਨਜ਼ਾਰਾ ਹੁੰਦਾ ਉਹਦਾ ਵੀ ਤੁਸੀਂ ਆਨੰਦ ਮਾਣਦੇ ਆ But you carry on. ਪਰ ਤੁਸੀਂ ਕੀ ਕਰਦੇ ਤੁਸੀਂ ਅੱਗੇ ਨੂੰ ਵਧੀ ਜਾਂਦੇ ਆ With each step you get stronger. ਔਰ ਜੋ ਵੀ ਕਦਮ ਤੁਸੀਂ ਚੱਕਦੇ ਆ ਤੁਹਾਨੂੰ ਉਹ ਤੋਂ ਤਾਕਤ ਮਿਲਦੀ ਆ And when you get to the top, it is exhilarating. ਔਰ ਜਦੋਂ ਤੁਸੀਂ ਉੱਥੇ ਉਚਾਈ ਤੇ ਪਹਾੜੀ ਦੇ ਉੱਤੇ ਚੋਟੀ ਤੇ ਪਹੁੰਚ ਜਾਂਦੇ ਆ ਫਿਰ ਜਿਹੜਾ ਨਜ਼ਾਰਾ ਉਹ ਇੱਕ ਬਿਆਨ ਤੋਂ ਬਾਹਰ ਆ You can rest when you're in heaven. ਔਰ ਜਦੋਂ ਤੁਸੀਂ ਸਵਰਗ ਵਿੱਚ ਪਹੁੰਚਦੇ ਆ ਤੇ ਉੱਥੇ ਜਿਹੜਾ ਆਰਾਮ ਮਿਲਦਾ ਆ This is what you find in the book of Ruth. ਔਰ ਇਹ ਕੋਸ਼ਿਸ਼ ਜਿਹੜੀ ਰੂਥ ਦੀ ਕਿਤਾਬ ਆ ਉਹਦੇ ਸਾਨੂੰ ਮਿਲਦਾ ਆ There's tragedy. ਔਰ ਉੱਥੇ ਕੁਝ ਹੈ ਜਿਹੜਾ ਅੱਛਾ ਨਹੀਂ ਹੈ ਲੱਗਦਾ There's setbacks. ਔਰ ਉੱਥੋਂ ਹੈ ਕਿ ਉਹ ਪਿੱਛੇ ਨੂੰ ਮੁੜ ਕੇ ਆ ਗਏ There are twists. There are turns. ਔਰ ਉੱਥੇ ਕੁਝ ਮੁਸ਼ਕਲਾਂ ਮੁਸੀਬਤਾਂ ਜਿਹੜੀਆਂ ਹੈਗੀਆਂ ਜ਼ਿੰਦਗੀ ਦੇ ਵਿੱਚ At times you can enjoy the view. ਔਰ ਉਹ ਵੀ ਹੈਗਾ ਕਿ ਜਦੋਂ ਤੁਸੀਂ ਜੇ ਦੇਖਦੇ ਆ ਤੇ ਤੁਸੀਂ ਆਨੰਦ ਵੀ ਮਾਣਦੇ At ਆ times there's suspense. You don't know what's going to happen. ਔਰ ਉਹ ਵੀ ਹੁੰਦਾ ਕਿ ਜਦੋਂ ਤੁਹਾਨੂੰ ਕੁਝ ਪਤਾ ਵੀ ਨਹੀਂ ਲੱਗਦਾ ਕਿ ਹੁਣ ਅਗਲੇ ਮੋੜ ਤੇ ਜਾ ਕੇ ਕੀ ਹੋਣਾ ਆ But in it all, God is the God of providence who is there at every twist and every turn with his people. ਪਰ ਸਭ ਕਾਸੇ ਦੇ ਵਿੱਚ ਜੇ ਅਸੀਂ ਦੇਖੀਏ ਤੇ ਪਰਮੇਸ਼ਰ ਉੱਥੇ ਹੁੰਦਾ ਆ ਉਹ ਸੰਭਾਲਦਾ ਔਰ ਸਾਰਾ ਕੁਝ ਉਹ ਕਰਦਾ ਆ ਜੋ ਉਹਦੀ ਮਰਜ਼ੀ ਜੋ ਕੁਝ ਪਲਾਨ ਕਰਦਾ ਆ And through the joys and through the messy lives of people, he will bring his purposes to pass. ਔਰ ਉਹ ਕਿ ਜਦੋਂ ਜ਼ਿੰਦਗੀ ਦੇ ਵਿੱਚ ਜਿਹੜੀਆਂ ਖੁਸ਼ੀਆਂ ਗਮੀਆਂ ਔਰ ਤਰਾ ਚੜਾ ਆਉਂਦੇ ਆ ਉਹਦੇ ਦੁਆਰਾ ਪਰਮੇਸ਼ਰ ਸਾਰਾ ਕੁਝ ਇੱਕ ਸੋਹਣਾ ਚੀਜ਼ ਬਣਾ ਦਿੰਦਾ ਹੈ Despite the setbacks and sadness and confusion. ਔਰ ਭਾਵੇਂ ਇਸ ਤਰ੍ਹਾਂ ਦੇ ਵੀ ਹੋਵੇ ਕਿ ਕਈ ਵਾਰੀ ਜਦੋਂ ਕੁਝ ਨਹੀਂ ਸਮਝ ਵਿੱਚ ਆਉਂਦਾ ਜਾਂ ਕੋਈ ਦੁੱਖ ਸੁੱਖ ਆਉਂਦੇ ਆ So let's have a look at this fascinating book. ਔਰ ਇਹ ਜਿਹੜੀ ਬਹੁਤ ਸੋਹਣੀ ਕਿਤਾਬ ਆ ਰੂਥ ਦੀ ਇਹਦੇ ਵੱਲ ਧਿਆਨ ਦੇਈਏ What I want to do this morning ਅੱਜ ਸਵੇਰ ਕੀ ਕਰਨਾ ਆ is firstly look at the end, look at the conclusion, look at God's purpose. ਔਰ ਇਹ ਦੇਖਣਾ ਆ ਕਿ ਜੋ ਪਰਮੇਸ਼ਰ ਦੇ ਇੱਥੇ ਕੀ ਮਕਸਦ ਆ ਕੀ ਪਰਮੇਸ਼ਰ ਕਰਨਾ ਚਾਹੁੰਦਾ ਆ
Look at the hope. Look at what God's intention was for Ruth. ਔਰ ਇਹ ਦੇਖਣਾ ਹੈ ਕਿ ਜਿਹੜੀ ਰੂਥ ਆ ਉਹਦੇ ਵਾਸਤੇ ਕੀ ਪਰਮੇਸ਼ਰ ਦਾ ਪਲਾਨ ਸੀ। And then secondly, ਦੂਸਰੀ ਗੱਲ, we look at the first 5 verses of chapter 1, the opening section. ਔਰ ਜਿਹੜਾ ਇਹ ਸ਼ੁਰੂਆਤ ਜਦੋਂ ਹੁੰਦੀ ਆ ਰੂਥ ਦਾ ਪਹਿਲਾ ਅਧਿਆਇ ਉਹਦੀਆਂ 5 ਆਇਤਾਂ ਤੇ ਧਿਆਨ ਦੇਣਾ ਆ। And see that it begins with tragedy. ਔਰ ਉੱਥੋਂ ਕਿ ਦੇਖਦੇ ਆ ਕਿ ਇੱਕ ਦੁੱਖ ਦਾ ਸਮਾਂ ਜਿਹੜਾ ਉਹ ਸ਼ੁਰੂ ਹੁੰਦਾ ਹੈ। So that hopefully you can see the hope that there is in tragedy. ਔਰ ਇਹ ਵੀ ਦੇਖ ਸਕਦੇ ਆ ਕਿ ਉਸ ਦੁੱਖ ਦੇ ਸਮੇਂ ਵਿੱਚ ਵੀ ਇੱਕ ਉਮੀਦ ਜਿਹੜੀ ਆ ਉਹ ਦਿਖਾਈ ਦਿੰਦੀ ਆ। So firstly, hope. ਔਰ ਇਹ ਕੀ ਆ ਕਿ ਇੱਕ ਜਿਹੜੀ ਉਮੀਦ ਆਸ ਦਿੱਤੀ ਆ What was God's purpose for Ruth? ਕਿ ਜਿਹੜਾ ਪਰਮੇਸ਼ਰ ਦਾ ਕੀ ਮਕਸਦ ਸੀ, ਕੀ ਇਰਾਦਾ ਸੀਗਾ ਰੂਥ ਦੀ ਜ਼ਿੰਦਗੀ ਦੇ ਵਾਸਤੇ। What is the big picture here? ਇੱਥੇ ਜਿਹੜੀ ਵੱਡੀ ਤਸਵੀਰ ਬਣਦੀ ਆ ਉਹ ਕੀ ਆ? What is God's plan? What is God's purpose? ਔਰ ਇੱਥੇ ਪਰਮੇਸ਼ਰ ਦਾ ਕੀ ਯੋਜਨਾ ਆ, ਕੀ ਉਹਦਾ ਮਕਸਦ ਆ? God's plan is to take this young girl ਔਰ ਪਰਮੇਸ਼ਰ ਇਹ ਕੁਝ ਕਰ ਰਿਹਾ ਸੀਗਾ ਕਿ ਇਸ ਜਵਾਨ ਔਰਤ ਨੂੰ ਲੈ ਕੇ who was a pagan from a condemned nation called Moab, who didn't believe in God but they believed in idolatry. ਕਿ ਉਹ ਕਿ ਇੱਕ ਜਿਹੜੀ ਮੁਆਬਣ ਔਰਤ ਜਿਹੜੀ ਗੈਰ ਕੌਮਾਂ ਦੇ ਵਿੱਚੋਂ ਜਿਹੜੇ ਸੱਚੇ ਪਰਮੇਸ਼ਰ ਨੂੰ ਨਹੀਂ ਜਾਣਨ ਵਾਲੇ ਜਿਹੜੇ ਦੋਸ਼ੀ ਠਹਿਰਾਏ ਉਹਨਾਂ ਦੇ ਵਿੱਚੋਂ ਸੀ। She was from a nation that God condemned. ਔਰ ਉਹ ਕੌਮ ਦੇ ਵਿੱਚੋਂ ਸੀ ਜਿਹਨੂੰ ਪਰਮੇਸ਼ਰ ਦੋਸ਼ੀ ਠਹਿਰਾਉਂਦਾ ਸੀ। And God would take her from idolatry. ਔਰ ਪਰਮੇਸ਼ਰ ਉਹਨੂੰ ਜੋ ਮੂਰਤੀ ਪੂਜਕ ਜੋ ਵਿਸ਼ਵਾਸ ਕਰਦੇ ਉਹਦੇ ਵਿੱਚੋਂ ਕੱਢ ਕੇ And save her. ਔਰ ਪਰਮੇਸ਼ਰ ਉਹਨੂੰ ਆਤਮਿਕ ਤੌਰ ਤੇ So ਬਚਾਵੇ that she becomes a follower of the true and living God of Israel. ਔਰ ਪਰਮੇਸ਼ਰ ਦਾ ਕੀ ਇਰਾਦਾ ਸੀਗਾ ਉਹਦੀ ਜ਼ਿੰਦਗੀ ਦੇ ਵਿੱਚ ਕਿ ਉਹ ਸੱਚੇ ਪਰਮੇਸ਼ਰ ਨੂੰ ਜਿਹੜਾ ਇਜ਼ਰਾਈਲ ਦਾ ਪਰਮੇਸ਼ਰ ਹੈ ਉਹਨੂੰ ਜਾਣੇ ਔਰ ਉਹਦੇ ਪਿੱਛੇ ਚੱਲੇ। But not only that, ਔਰ ਸਿਰਫ ਇੰਨਾ ਹੀ ਨਹੀਂ, if we go right to the end, ਔਰ ਜੇ ਜਿਹੜੀ ਕਿਤਾਬ ਅਖੀਰ ਤੇ ਜਾਈਏ chapter 5 and verse 17, ਔਰ ਜਦੋਂ ਅਖੀਰਲਾ ਜਿਹੜਾ 5 ਅਧਿਆਇ ਉਹਦੀ 17 ਹੈ we are told eventually she gets married to a man called Boaz. ਔਰ ਉੱਥੇ ਕੀ ਦੇਖਦੇ ਆ ਕਿ ਜਿਹੜਾ ਕਿ ਬੋਆਜ਼ ਜਿਹੜਾ ਕਿ ਮਨੁੱਖ ਆ ਉਹਦੇ ਨਾਲ ਉਹਦੀ ਸ਼ਾਦੀ ਹੋ ਜਾਂਦੀ ਹੈ And she has a son, ਔਰ ਉਹਦਾ ਪੁੱਤਰ ਹੁੰਦਾ ਆ and his name is Obed. ਔਰ ਉਹਦਾ ਨਾਂ ਓਬੇਦ ਆ। And Obed becomes a father ਔਰ ਉਹ ਜਿਹੜਾ ਪਿਤਾ ਬਣਦਾ ਓਬੇਦ of Jesse, ਜੈਸੀ ਦਾ, who becomes the father of David. ਔਰ ਉਹ ਕਿ ਜਿਹੜਾ ਦਾਊਦ ਦਾ ਪਿਤਾ ਬਣਦਾ। And we know David in the Bible became the king of Israel. ਔਰ ਸਾਨੂੰ ਪਤਾ ਕਿ ਬਾਈਬਲ ਦੇ ਉਸਨੂੰ ਪਤਾ ਲੱਗਦਾ ਕਿ ਜਿਹੜਾ ਦਾਊਦ ਬਾਦਸ਼ਾਹ ਉਹ ਰਾਜਾ ਸੀ। She is saved from paganism. ਔਰ ਉਹ ਇੱਕ ਰੂਸ ਜਿਹੜੀ ਇੱਕ ਔਰਤ ਜਿਹੜੀ ਮੂਰਤੀਆਂ ਨੂੰ ਪੂਜਣ ਵਾਲੀ ਉਹ ਬਚਾਈ ਗਈ And becomes the great grandmother of the king ਔਰ of Israel. ਔਰ ਕੀ ਦੇਖਦੇ ਆ ਕਿ ਜਿਹੜਾ ਇਜ਼ਰਾਈਲ ਦਾ ਰਾਜਾ ਉਹਦੀ ਜਿਹੜੀ ਸੀਗੀ ਗ੍ਰੈਂਡ ਮਦਰ ਉਹ ਬਣ ਗਈ Of royalty. ਕਿ ਇੱਕ ਜਿਹੜਾ ਸ਼ਾਹੀ ਜਿਹੜਾ ਘਰਾਣਾ ਹੁੰਦਾ ਆ। Now, as if that is not enough, ਜੇ ਸਿਰਫ ਇੰਨਾ ਹੀ ਕਾਫੀ ਨਹੀਂ, let's take it one step further. ਔਰ ਜੇ ਅਸੀਂ ਹੋਰ ਇੱਕ ਕਦਮ ਜਾਈਏ ਅੱਗੇ, Because if we go into the New Testament ਜੇ ਅਸੀਂ ਨਵੇਂ ਨਿਯਮ ਦੇ ਵਿੱਚ ਜਾਈਏ and we go to the Gospel of Matthew, ਔਰ ਜੇ ਅਸੀਂ ਮਤੀ ਦੀ ਇੰਜੀਲ ਵਿੱਚ ਦੇਖੀਏ in chapter 1 and verse 1 to 17, ਔਰ ਜਿਹੜਾ ਮਤੀ ਪਹਿਲਾ ਅਧਿਆਇ 1 ਤੋਂ 17 ਦੇ we ਵਿੱਚ have the genealogy of Jesus. ਔਰ ਇੱਥੇ ਕੀ ਦੇਖਦੇ ਆ ਕਿ ਪ੍ਰਭੂ ਯਿਸੂ ਮਸੀਹ ਦੀ ਜਿਹੜੀ ਕੁਲ ਪੱਤਰੀ ਆ ਉਹ ਸਾਨੂੰ ਦਿਸਦੀ ਆ। And it starts with Abraham. ਔਰ ਇੱਥੋਂ ਅਬਰਾਹਾਮ ਤੋਂ ਗੱਲ ਸ਼ੁਰੂ ਹੁੰਦੀ ਆ। So it traces the family line of Jesus from Abraham. ਔਰ ਕੀ ਦੇਖਦੇ ਆ ਕਿ ਜਿਹੜੀ ਕੁਲ ਪੱਤਰੀ ਆ ਅਬਰਾਹਾਮ ਤੱਕ ਪ੍ਰਭੂ ਯਿਸੂ ਮਸੀਹ ਦੀ ਉਹ ਉੱਥੇ ਤੱਕ ਜਾਂਦੀ ਆ। And there's a collection of names that are mentioned here. ਔਰ ਇੱਥੇ ਜਿਹੜੇ ਨਾਂ ਆ ਉਹ ਕਿਸ ਤਰ੍ਹਾਂ ਲਿਖੇ ਗਏ ਆ ਕਿ ਬਹੁਤ ਸਾਰੇ ਨਾਂ ਦੱਸੇ ਗਏ ਆ। There are 2 very interesting names. ਔਰ ਇੱਥੇ 2 ਜਿਹੜੇ ਖਾਸ ਨਾਂ ਦਿਸਦੇ ਆ। Look at verse 5. ਜਿਹੜਾ ਪੰਜਵੀਂ Salmon begot Boaz by Rahab. ਪੰਜਵੀਂ ਆਇਤ ਮਤੀ ਦੀ ਪਹਿਲੇ ਅਧਿਆਇ ਦੀ, ਅਤੇ ਸਮਲੋਨ ਤੇ ਬੋਆਜ਼ ਰਹਾਬ ਦੀ ਕੁੱਖੋਂ ਜੰਮਿਆ। Who was Rahab? Rahab was another woman outside the covenant community of God, Israel. She was a prostitute. ਔਰ ਰਹਾਬ ਕੌਣ ਸੀਗੀ? ਉਹ ਵੀ ਇੱਕ ਜਿਹੜੀ ਉਹ ਔਰਤ ਸੀਗੀ ਕਿ ਜਿਹੜੀ ਵੇਸਵਾ ਸੀ ਔਰ ਉਹ ਵੀ ਗੈਰ ਕੌਮਾਂ ਦੇ ਵਿੱਚੋਂ ਆਉਂਦੀ ਆ। What is she doing here in the genealogy of Jesus? ਔਰ ਇੱਥੇ ਜਿਹੜੀ ਆ ਯਿਸੂ ਮਸੀਹ ਦੀ ਕੁਲ ਪੱਤਰੀ ਆ ਉਹ ਇੱਥੇ ਕੀ ਕਰ ਰਹੀ ਆ? God saved her. He rescued her. It shows the grace of God.
ਔਰ ਕੀ ਦੇਖਦੇ ਆ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਆਪਣੀ ਦਇਆ ਦੇ ਨਾਲ ਉਹਨੂੰ ਵੀ ਬਚਾਇਆ ਸੀ। Not only that, ਸਿਰਫ ਇਹਨਾਂ ਹੀ ਨਹੀਂ, it says, then Boaz begot Obed by Ruth. ਔਰ ਇੱਥੇ ਫਿਰ ਕੀ ਦੇਖਦਾ ਕਿ ਓਬੇਦ ਰੂਥ ਦੀ ਕੁੱਖੋਂ ਜੰਮਿਆ। And it goes on to say, he talks about King David. ਔਰ ਫਿਰ ਅੱਗੇ ਦੇ ਜੋ ਦੇਖਦੇ ਆ ਕਿ ਜਿਹੜਾ ਦਾਊਦ ਬਾਦਸ਼ਾਹ ਉਹਦੀ ਗੱਲ ਆਉਂਦੀ ਆ। Isn't that amazing? ਔਰ ਕਿੰਨੀ ਇਹ ਇੱਕ ਅਜੀਬ ਗੱਲ ਆ। Here is Ruth, ਇੱਥੇ ਕੀ ਦੇਖਦੇ ਆ ਕਿ ਜਿਹੜੀ ਰੂਥ ਆ, a pagan Moabitess. ਔਰ ਉਹ ਕਿ ਜਿਹੜੀ ਇੱਕ ਮੂਰਤੀ ਪੂਜਕ ਮੁਆਬਣ ਆ। And she's brought into the family line, not only of the king, King David, but the King of Kings. ਔਰ ਇਹ ਅਸੀਂ ਕੀ ਦੇਖਦੇ ਆ ਕਿ ਸਿਰਫ ਉਹ ਇਹ ਨਹੀਂ ਕਿ ਉਹ ਉਸ ਸਮੇਂ ਦਾ ਜਿਹੜਾ ਬਾਦਸ਼ਾਹ ਸੀਗਾ ਉਸ ਰਾਜ ਘਰਾਣੇ ਵਿੱਚ ਆ ਗਈ, ਪਰ ਉਹਦੇ ਵਿੱਚ ਆ ਗਈ ਕਿ ਜਿਹੜਾ ਰਾਜਿਆਂ ਦਾ ਰਾਜਾ ਜਿਹੜਾ ਪ੍ਰਭੂ ਯਿਸੂ ਮਸੀਹ ਆ ਉਹਦੇ ਘਰਾਣੇ ਦੇ ਵਿੱਚ ਆ ਗਈ ਆ। Can you see God's plan here? ਇੱਥੇ ਕੀ ਦੇਖ ਸਕਦੇ ਆ ਕਿ ਜੋ ਪਰਮੇਸ਼ਰ ਦੀ ਯੋਜਨਾ ਆ And God's purposes for Ruth? ਔਰ ਕੀ ਜੋ ਪਰਮੇਸ਼ਰ ਦੇ ਮਕਸਦ ਆ ਰੂਥ ਦੇ ਵਾਸਤੇ। She would become an ancestor of Jesus Christ. ਔਰ ਉਹ ਅਸੀਂ ਦੇਖਦੇ ਆ ਕਿ ਜਿਹੜੇ ਪਹਿਲੇ ਬਜ਼ੁਰਗ ਹੋਏ ਆ ਉਹਨਾਂ ਦਾ ਨਾਂ ਉੱਥੇ ਆਉਂਦਾ ਆ। And God is showing ਇੱਥੇ ਪਰਮੇਸ਼ਰ ਦਿਖਾ ਰਿਹਾ that he can save prostitutes like Rahab. ਔਰ ਪਰਮੇਸ਼ਰ ਉਹਨਾਂ ਨੂੰ ਵੀ ਬਚਾ ਸਕਦਾ ਕਿ ਜਿਹੜੀਆਂ ਔਰਤਾਂ ਹੁੰਦੀਆਂ ਆ ਜਿਹੜੇ ਵੇਸ਼ਵਾ ਦਾ ਧੰਦਾ ਕਰਦੀਆਂ। And God's grace is not just for the Jewish people, ਕਿ ਜਿਹੜੀ ਪਰਮੇਸ਼ਰ ਦੀ ਦਇਆ ਉਹ ਸਿਰਫ ਯਹੂਦੀਆਂ ਦੇ ਵਾਸਤੇ ਨਹੀਂ ਗੱਲਿਆਂ ਦੇ, but also for pagans like Ruth. ਔਰ ਉਹ ਵੀ ਲੋਕ ਜਿਹੜੇ ਕਿ ਪਰਮੇਸ਼ਰ ਦੇ ਕੌਮ ਤੋਂ ਬਾਹਰ ਕਿ ਜਿਸ ਤਰ੍ਹਾਂ ਰੂਥ ਤੇ ਦਇਆ ਹੋਈ। Pagans like you and me. ਕਿ ਜਿਸ ਤਰ੍ਹਾਂ ਤੁਸੀਂ ਤੇ ਮੈਂ ਅੱਜ ਜਿਹੜੇ ਆ ਪਰਮੇਸ਼ਰ ਦੇ ਜਿਹੜੇ ਯਹੂਦੀਆਂ ਤੋਂ ਬਾਹਰ ਦੇ ਜਿਹੜੇ ਬੰਦੇ ਆ। For Hindus and Sikhs who may worship idols. ਕਿ ਉਹ ਜਿਹੜੇ ਇਸ ਵੇਲੇ ਹੁਣ ਜਿਹੜੇ ਮੂਰਤੀ ਪੂਜਕ ਲੋਕ ਆ ਜਿਹੜੇ ਇਸ ਵੇਲੇ ਹੁਣ ਜਿਹੜੇ ਹਿੰਦੂ ਸਿੱਖ ਹੋਏ ਉਹ ਲੋਕ ਜਿਹੜੇ ਆ। For Muslims that follow a false prophet. ਔਰ ਉਹ ਕਿ ਜਿਹੜੇ ਮੁਸਲਮਾਨ ਵੀ ਇਸ ਵੇਲੇ ਜੋ ਮੁਹੰਮਦ ਨੂੰ ਜੋ ਸੱਚਾ ਪਰਮੇਸ਼ਰ ਨਹੀਂ ਹੈਗਾ। Rastafarians who follow a false Messiah. ਕਿ ਉਹ ਕਿ ਜਿਹੜੇ ਇਸ ਵੇਲੇ ਝੂਠੇ ਮਸੀਹਾਂ ਨੂੰ ਬਣਾ ਕੇ ਉਹਨਾਂ ਦੇ ਪਿੱਛੇ ਇਸ ਵੇਲੇ ਚੱਲ ਰਹੇ For ਆ। white people, for black people, for oriental people, for brown people. ਔਰ ਇਹ ਸਾਰੇ ਤਰ੍ਹਾਂ ਦੇ ਹਰੇਕ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਆ ਜਿਹੜੇ ਗੋਰੇ ਆ ਕਾਲੇ ਆ ਜਾਂ ਜਿਹੜੇ ਕੋਈ ਏਸ਼ੀਆ ਤੋਂ ਹੋਰ ਨਾ ਦੂਰ ਦਰਾਡਿਆਂ ਤੋਂ ਆਉਂਦੇ ਆ। For immoral people. ਕਿ ਉਹ ਜਿਹੜੇ ਜ਼ਿੰਦਗੀਆਂ ਦੇ ਵਿੱਚ ਬਹੁਤ ਘਿਨਾਉਣੇ ਕੰਮ ਵੀ ਕਰ ਚੁੱਕੇ ਆ। People who are lost like Rahab. ਉਹ ਕਿ ਜਿਸ ਤਰ੍ਹਾਂ ਰਹਾਬ ਸੀਗੀ ਉਹਦੇ ਵਾਂਗੂ ਜਿਹੜੇ ਇਸ ਵੇਲੇ ਗਵਾਚੇ ਹੋਏ The gospel is for atheists. ਸਰੀ Atheists who don't worship God. ਕਿ ਉਹ ਕਿ ਜਿਹੜੇ ਪਰਮੇਸ਼ਰ ਦੀ ਉਪਾਸਨਾ ਨਹੀਂ ਕਰਦੇ। Who say there's no God. ਉਹ ਜਿਹੜੇ ਕਹਿੰਦੇ ਆ ਕਿ ਪਰਮੇਸ਼ਰ ਤਾਂ ਹੈ ਹੀ ਨਹੀਂ। As brothers and sisters, we have a WhatsApp group. ਕਿ ਜਿਹੜੇ ਸਾਡੇ ਭੈਣ ਭਾਈ ਆ ਉਹਨਾਂ ਦੇ ਕੋਲ ਇੱਕ ਗਰੁੱਪ ਬਣਿਆ ਹੋਇਆ WhatsApp ਦੇ ਉੱਤੇ। Just my siblings, my brothers and sisters. ਕਿ ਜਿਹੜੇ ਮੇਰੇ ਹੈਗੇ ਆ ਭੈਣ ਭਾਈ। My sister put something on there. ਔਰ ਉੱਥੇ ਮੇਰੀ ਭੈਣ ਨੇ ਕੁਝ ਲਾਇਆ about God. ਕਿ ਪਰਮੇਸ਼ਰ ਦੇ ਬਾਰੇ। And then my eldest brother, ਔਰ ਮੇਰਾ ਜਿਹੜਾ ਵੱਡਾ ਭਰਾ who doesn't believe in God, ਜਿਹੜਾ ਪਰਮੇਸ਼ਰ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ, he said God does not exist. ਔਰ ਉਹ ਕੀ ਕਹਿੰਦਾ ਕਿ ਪਰਮੇਸ਼ਰ ਨਹੀਂ ਹੈ। And then at the end he said, ਔਰ ਉਹਨੇ ਅਖੀਰ ਤੇ ਕੀ ਕਿਹਾ? thank God for that. ਔਰ ਉਹਨੇ ਕਿਹਾ ਕਿ ਥੈਂਕ ਗॉड ਕਿ ਪਰਮੇਸ਼ਰ ਦਾ ਇਹਦੇ ਵਿੱਚ ਵੀ ਸ਼ੁਕਰ ਹੋਵੇ। And I wrote to him ਔਰ ਮੈਂ ਉਹਨੂੰ ਫਿਰ ਲਿਖਿਆ in the group, ਉਸ ਗਰੁੱਪ ਦੇ ਵਿੱਚ, you have just proven that God exists. ਕਿ ਤੂੰ ਤੇ ਖੁਦ ਆਪ ਸਬੂਤ ਦੇ ਦਿੱਤਾ ਆ ਕਿ ਹਾਂ ਪਰਮੇਸ਼ਰ ਹੈ। Because you thank God that he doesn't exist. ਔਰ ਕਿਉਂਕਿ ਤੂੰ ਤੇ ਉਹਦੀ ਸ਼ੁਕਰਗੁਜ਼ਾਰੀ ਕਰਕੇ ਦੱਸ ਦਿੱਤਾ ਕਿ ਉਹ ਹੈ ਨਹੀਂ। It's for such people that Christ came, Or- who know there is a God even though they may deny him. ਔਰ ਉਹ ਉਸ ਤਰ੍ਹਾਂ ਦੇ ਲੋਕਾਂ ਵਾਸਤੇ ਵੀ ਪਰਮੇਸ਼ਰ ਆਇਆ ਕਿ ਜਿਹੜੇ ਕਹਿੰਦੇ ਕਿ ਪਰਮੇਸ਼ਰ ਹੈ ਨਹੀਂ ਔਰ ਉਹਨਾਂ ਨੂੰ ਪਤਾ ਹੈ ਕਿ ਪਰਮੇਸ਼ਰ ਹੈਗਾ ਆ। For people like Ruth who was lost. ਕਿ ਜਿਹੜਾ ਜਿੱਦਾਂ ਕਿ ਜੇ ਰੂਥ ਵਾਂਗੂ ਜਿਹੜੇ ਲੋਕ ਗਵਾਚੇ ਹੋਏ ਸੀ। She's brought into the genealogy of King David. ਔਰ ਕੀ ਅਸੀਂ ਦੇਖਦੇ ਹਾਂ ਕਿ ਜਿਹੜੀ ਦਾਊਦ ਬਾਦਸ਼ਾਹ ਦੀ ਜਿਹੜੀ ਕੁਲ ਪੱਤਰੀ ਆ ਉਹਦੇ ਵਿੱਚ ਉਹ ਆਉਂਦੀ ਆ। And the genealogy of the Lord Jesus Christ. ਔਰ ਜੋ ਪ੍ਰਭੂ ਯਿਸੂ ਮਸੀਹ ਦੀ ਕੁਲ ਪੱਤਰੀ ਆ ਉਹਦੇ ਵਿੱਚ ਵੀ ਉਹ ਆਉਂਦੀ ਆ। Now I've told you the conclusion from the beginning. ਔਰ ਜਿਹੜੀ ਗੱਲ ਪਹਿਲਾਂ ਸ਼ੁਰੂ ਤੋਂ ਉਹ ਦੱਸੀ ਆ ਅਖੀਰ ਦੇ ਵਿੱਚ। So you could see the end from the beginning. ਔਰ ਇੱਥੇ ਕੀ ਦੇਖਦੇ ਹਾਂ ਕਿ ਅਸੀਂ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਗੱਲ ਦੇਖ And you ਲਈ। could see where God is going with this. ਔਰ ਇੱਥੇ ਵੀ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਕਿਸ ਤਰ੍ਹਾਂ
ਇਹ ਅੱਗੇ ਅੱਗੇ ਜਿਹੜੀ ਕਹਾਣੀ ਉਹ ਗੱਲ ਅੱਗੇ ਕਿੱਦਾਂ ਵਧਾ ਰਿਹਾ। And what you'll see is ਔਰ ਤੁਸੀਂ ਕੀ ਦੇਖਦੇ ਆ that nothing can thwart God's plans. ਕਿ ਕੁਛ ਵੀ ਜਿਹੜਾ ਉਹ ਪਰਮੇਸ਼ਰ ਦੇ ਜਿਹੜੇ ਮਕਸਦ ਆ ਉਹਦੇ ਯੋਜਨਾਵਾਂ ਉਹਨਾਂ ਨੂੰ ਢਾ ਨਹੀਂ You'll ਸਕਦਾ। see that He really, really is in control. ਔਰ ਫਿਰ ਅਸੀਂ ਕੀ ਦੇਖ ਸਕਦੇ ਆ ਕਿ ਹਾਂ ਕਿ ਸੱਚੀ ਮੁੱਚੀ ਪਰਮੇਸ਼ਰ ਸਾਰਾ ਕੁਝ ਸੰਭਾਲਦਾ ਆ। Despite the setbacks and the twists and the turns and the disappointments. ਔਰ ਭਾਵੇਂ ਕਿ ਕੁਛ ਵੀ ਜਦੋਂ ਉਤਰਾਅ ਚੜਾ ਆਉਂਦੇ ਆ ਜਾਂ ਦੁੱਖ ਸੁੱਖ ਆਉਂਦੇ ਆ ਕੁਛ ਵੀ ਆ ਉਹ ਪਰਮੇਸ਼ਰ ਦੀ ਉਹਦੀ ਯੋਜਨਾ ਫਿਰ ਬਣੀ ਰਹਿੰਦੀ ਆ। God is a God of providence who is involved in the affairs of His people. ਔਰ ਉਹ ਪਰਮੇਸ਼ਰ ਹੈ ਕਿ ਜਿਹੜਾ ਸਾਰਾ ਕੁਝ ਇੰਤਜ਼ਾਮ ਕਰਨ ਵਾਲਾ ਪਰਮੇਸ਼ਰ ਆ। And makes provision for them to fulfill His plans. ਔਰ ਉਹ ਪਰਮੇਸ਼ਰ ਸਾਰਾ ਕੁਝ ਬਣਾਉਂਦਾ ਆ ਇੰਤਜ਼ਾਮ ਕਰਦਾ ਆ ਤਾਂ ਕਿ ਉਹਦੇ ਜਿਹੜੇ ਮਕਸਦ ਆ ਉਹਦੇ ਉਹ ਪੂਰੇ ਹੋਣ। And when you read the book of Ruth, ਜਦੋਂ ਤੁਸੀਂ ਇਹ ਰੂਥ ਦੀ ਕਿਤਾਬ ਪੜ੍ਹਦੇ ਆ and you know the conclusion and you know what God is doing, ਔਰ ਫਿਰ ਜਦ ਤੁਸੀਂ ਦੇਖ ਲੈਂਦੇ ਆ ਕਿ ਸਾਰਾ ਕੁਝ ਪਤਾ ਰਹਿੰਦਾ ਕੀ ਪਰਮੇਸ਼ਰ ਕਰਨਾ ਚਾਹੁੰਦਾ ਆ and you see Ruth and Naomi, her mother-in-law, going through hardships, ਔਰ ਕਿ ਕਿਸ ਤਰ੍ਹਾਂ ਜਿਹੜੀ ਰੂਥ ਤੇ ਉਹਦੀ ਜਿਹੜੀ ਨਿਓਮੀ ਉਹਦੀ ਸੱਸ ਆ ਕਿਸ ਤਰ੍ਹਾਂ ਉਹ ਔਖੇ ਸਮੇਂ through ਵਿੱਚ ਲੰਘਦੇ ਆ bereavement, ਔਰ ਜਿਹੜਾ ਦੁੱਖ ਦੇ ਸਮੇਂ ਦੇ ਵਿੱਚ ਲੰਘਦੀਆਂ we could smile, Ruth, it's okay. ਔਰ ਹਾਂ ਕਿ ਕਹਿ ਸਕਦੇ ਹਾਂ ਕਿ ਰੂਥ ਹਾਂ ਬਿਲਕੁਲ ਸਾਰਾ ਕੁਝ ਠੀਕ ਆ। Ruth, God has a great plan for you. ਹਾਂ ਕਿ ਰੂਥ ਤੇਰੇ ਵਾਸਤੇ ਪਰਮੇਸ਼ਰ ਦੀ ਇੱਕ ਵੱਡੀ ਯੋਜਨਾ ਆ You're going to have a son ਕਿ ਤੇਰੇ ਬੱਚਾ ਹੋਊਗਾ who will be the ancestor of David and of Christ. ਕਿ ਉਹ ਜਿਹੜਾ ਦਾਊਦ ਦੇ ਔਰ ਪ੍ਰਭੂ ਯਿਸੂ ਮਸੀਹ ਦੇ ਘਰਾਣੇ ਵਿੱਚ ਹੋਊਗਾ। We say this because we know the end. ਹੁਣ ਅਸੀਂ ਇਹ ਕਹਿ ਸਕਦੇ ਹਾਂ ਕਿਉਂਕਿ ਸਾਨੂੰ ਪਤਾ ਆ ਕਿ ਇਹ ਕਹਾਣੀ ਕਿੱਥੇ ਜਾ ਕੇ ਖਤਮ But ਹੁੰਦੀ we ਹੈ। need to apply this to our own lives. ਪਰ ਹੁਣ ਇਸ ਵੇਲੇ ਸਾਡੀ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਇਸ ਕਹਾਣੀ ਨੂੰ ਅਸੀਂ ਸ਼ਾਮਲ ਕਰਨਾ So ਹੈ that when we have setbacks ਕਿ ਜਦੋਂ ਅਸੀਂ ਕਈ ਵਾਰੀ ਕਿਸੇ ਦੁੱਖ ਜਾਂ ਮੁਸੀਬਤ ਦੇ ਚੋਣੇ and ਹੁੰਦੇ ਹਾਂ tragedies, ਜਦੋਂ ਮੁਸ਼ਕਲਾਂ ਦੇ ਵਿੱਚ ਲੰਘਦੇ ਹਾਂ we can say, it is well with my soul. ਔਰ ਫਿਰ ਕਹਿ ਸਕਦੇ ਹਾਂ ਕਿ ਹੇ ਮੇਰੀ ਜਾਨ ਸਾਰਾ ਕੁਝ ਠੀਕ ਆ It's okay. ਕਿ ਸਾਰਾ ਕੁਝ ਠੀਕ ਆ God is fulfilling His purposes, even if I don't understand. ਕਿ ਪਰਮੇਸ਼ਰ ਜੋ ਉਹਦੇ ਮਕਸਦ ਆ ਉਹਦੇ ਪਲਾਨ ਆ ਉਹ ਪੂਰੇ ਕਰ ਰਿਹਾ ਭਾਵੇਂ ਮੈਨੂੰ ਸਮਝ ਆਉਂਦੀ We ਕਿ need to say ਨਹੀਂ God's plans are good for me and the world. ਔਰ ਫਿਰ ਕਹਿ ਸਕਦੇ ਹਾਂ ਕਿ ਮੇਰੇ ਵਾਸਤੇ ਔਰ ਇਸ ਦੁਨੀਆ ਦੇ ਵਾਸਤੇ ਜਿਹੜੇ ਪਰਮੇਸ਼ਰ ਦੇ ਇਰਾਦੇ ਆ ਉਹ ਚੰਗੇ ਆ। So that's the hope that we see here. That's the plan of God. ਔਰ ਇੱਥੇ ਜਿਹੜੀ ਉਮੀਦ ਔਰ ਜਿਹੜੀ ਯੋਜਨਾ ਪਰਮੇਸ਼ਰ ਦੀ ਅਸੀਂ ਦੇਖਦੇ ਹਾਂ। But let's go back to the beginning. ਔਰ ਜੇ ਅਸੀਂ ਫਿਰ ਸ਼ੁਰੂ ਵਿੱਚ ਜਾਈਏ The ending is happy, ਕਿ ਜਿਹੜੀ ਅਖੀਰ ਤੇ ਉੱਥੇ ਤੇ ਖੁਸ਼ੀ ਆ ਜਾਂਦੀ ਆ but the beginning is tragic. ਪਰ ਜਿਹੜੀ ਸ਼ੁਰੂਆਤ ਹੁੰਦੀ ਆ ਉਹ ਬਹੁਤ ਦੁੱਖ ਦੇ ਸਮੇਂ ਵਿੱਚ ਹੁੰਦੀ ਆ There are tragic beginnings. ਔਰ ਉੱਥੇ ਜਿਹੜੀ ਬਹੁਤ ਦੁੱਖਾਂ ਦੇ ਨਾਲ ਗੱਲਬਾਤ ਸ਼ੁਰੂ ਹੁੰਦੀ So ਆ। let's have a look at these. ਔਰ ਇਹਨੂੰ ਦੇਖੀਏ Firstly, ਪਹਿਲੀ ਗੱਲ there are tragic times. ਕਿ ਇਹ ਜਿਹੜਾ ਸਮਾਂ ਸੀਗਾ ਇਹ ਔਖਾ ਸਮਾਂ ਸੀ। If you look at Ruth chapter 1 and verse 1, ਔਰ ਜੇ ਅਸੀਂ ਰੂਥ ਪਹਿਲੀ ਅਧਿਆਇ it says, ਦੇਖੀਏ now it came to pass in the days when the judges ruled ਪਹਿਲੀ ਆਇਤ ਨਿਆਂਇਆਂ ਦੇ ਰਾਜ ਦੇ ਸਮੇਂ ਵਿੱਚ ਅਜਿਹਾ ਹੋਇਆ that there was a famine in the land. ਕਿ ਉਸ ਦੇਸ਼ ਵਿੱਚ ਕਾਲ ਪੈ ਗਿਆ। Now, let's just stop there. ਜੇ ਅਸੀਂ ਇੱਥੇ ਥੋੜਾ ਰੁਕ ਜਾਈਏ It says the account of Ruth is set in the time of judges. ਕਿ ਇਹ ਸਮਾਂ ਜਿਹੜਾ ਉਹ ਕਿਹੜਾ ਸਮਾਂ ਆ ਕਿ ਜਿਹੜਾ ਨਿਆਂਇਆਂ ਦਾ ਸਮਾਂ ਸੀ। So what were the days of judges and what were they like? ਔਰ ਉਹ ਜਿਹੜਾ ਸਮਾਂ ਸੀਗਾ ਨਿਆਂਇਆਂ ਦਾ ਕਿਸ ਤਰ੍ਹਾਂ ਦਾ ਸੀਗਾ। The book of Judges comes just before the book of Ruth. ਜਿਹੜੀ ਰੂਥ ਦੀ ਕਿਤਾਬ ਹੈ ਉਹ ਤੋਂ ਪਹਿਲਾਂ ਜਿਹੜੀ ਆ ਕਿਤਾਬ ਆਉਂਦੀ ਉਹ ਨਿਆਂਇਆਂ ਦੀ ਆਉਂਦੀ ਆ। So you had Moses ਕਿ ਜਦੋਂ ਮੂਸਾ ਹੋਇਆ took the Israelites out of Egypt, ਕਿ ਕਿਸ ਤਰ੍ਹਾਂ ਮੂਸਾ ਮਿਸਰ ਦੇ ਵਿੱਚੋਂ ਲੋਕਾਂ ਨੂੰ ਪਰਮੇਸ਼ਰ ਦੇ ਲੈ and ਕੇ ਆਇਆ then Joshua led them into the promised land. ਕਿ ਜਿਹੜੇ ਜੋਸ਼ੂਆ ਸੀਗਾ ਕਿਸ ਤਰ੍ਹਾਂ ਉਹ ਵਾਅਦੇ ਵਾਲੀ ਧਰਤੀ ਤੋਂ ਲੈ ਕੇ ਗਿਆ। And after Joshua died, you have the period of the judges. ਔਰ ਜਦੋਂ ਜੋਸ਼ੂਆ ਮਰ ਗਿਆ ਫਿਰ ਨਿਆਂਇਆਂ ਦਾ ਜਿਹੜਾ ਸਮਾਂ ਸੀ ਆਇਆ। Now this was a very dark period, a very confusing period in the life of Israel. ਔਰ ਇਹ ਜਿਹੜਾ ਇਜ਼ਰਾਈਲ ਦਾ ਸਮਾਂ ਸੀਗਾ ਨਿਆਂਇਆਂ ਦੇ ਟਾਈਮ ਦੇ ਵਿੱਚ ਇਹ ਬਹੁਤ ਇੱਕ ਹਨੇਰੇ ਦਾ ਸਮਾਂ ਇੱਕ ਬਹੁਤ ਔਖਾ ਸਮਾਂ ਸੀ। God's people would deny him and disobey him, and then they'd cry out to him, and God would raise a judge and rescue them. And this happened again and again.
ਔਰ ਕੀ ਹੁੰਦਾ ਸੀਗਾ ਕਿ ਜਿਹੜੇ ਪਰਮੇਸ਼ਰ ਦੇ ਜਿਹੜੇ ਲੋਕ ਸੀਗੇ ਉਹ ਬਾਰ-ਬਾਰ ਔਰ ਸਮੇਂ ਦੀ ਸਮੇਂ ਪਰਮੇਸ਼ਰ ਦਾ ਇਨਕਾਰ ਕਰਦੇ ਸੀਗੇ ਔਰ ਪਰਮੇਸ਼ਰ ਉਹਨਾਂ ਨੂੰ ਤਾੜਦਾ ਸੀਗਾ, ਉਹ ਤੌਬਾ ਕਰਦੇ ਸੀ। ਇਸ ਤਰ੍ਹਾਂ ਇਹ ਚੱਲਦਾ ਸੀ। It was a time of lawlessness, of idolatry in the land. ਔਰ ਉਸ ਸਮੇਂ ਉਸ ਧਰਤੀ ਦੇ ਉੱਤੇ ਜਿਹੜਾ ਉੱਥੇ ਕੋਈ ਕਾਇਦਾ ਕਾਨੂੰਨ ਨਹੀਂ ਸੀ, ਜੋ ਪਰਮੇਸ਼ਰ ਦੀ ਵਿਵਸਥਾ ਸੀ ਉਹਨੂੰ ਨਹੀਂ ਸੀ ਮੰਨਦੇ। There was false religion, ਔਰ ਉੱਥੇ ਜਿਹੜੇ ਝੂਠੇ ਧਰਮ ਸੀਗੇ, drunkenness, theft, ਔਰ ਉੱਥੇ ਚੋਰੀਆਂ ਸੀਗੀਆਂ, ਜਿਹੜਾ ਸ਼ਰਾਬਪੁਣਾ ਚੱਲਦਾ ਸੀ, homosexuality, sexual perversion, ਔਰ ਉਹ ਕਿ ਜਿਹੜੀ ਹਰਾਮਕਾਰੀ ਉੱਥੇ ਚੱਲਦੀ ਸੀ, violence, ਔਰ ਲੜਾਈਆਂ ਝਗੜੇ ਹੁੰਦੇ ਸੀ, national division and civil war at times. ਔਰ ਜਿਹੜੀਆਂ ਹੋਰ ਕੌਮਾਂ ਸੀਗੀਆਂ ਉਹਨਾਂ ਦੇ ਨਾਲ ਲੜਾਈਆਂ ਹੁੰਦੀਆਂ ਸੀਗੀਆਂ, ਉੱਥੇ ਜਿਹੜੀਆਂ ਹੱਦਾਂ ਬਣ ਗਈਆਂ ਸੀ। And this period is summed up by the very last verse in the book of Judges. ਔਰ ਕੀ ਦੇਖਦੇ ਆ ਕਿ ਸਾਰਾ ਕੁਝ ਦੇ ਵਿੱਚ ਇੱਕ ਐਤ ਹੈ ਜਿਹੜੀ ਨਿਆਂਇਆਂ ਦੀ ਅਖੀਰਲੀ ਐਤ ਆ, ਉਹਦੇ ਸਾਨੂੰ ਪਤਾ ਲੱਗਦਾ ਹੈ। Chapter 21 and verse 25, just before the book of Ruth starts, it says this: In those days there was no king in Israel, everyone did what was right in his own eyes. ਕਿ ਜਿਹੜੀ ਨਿਆਂਇਆਂ ਦੀ ਕਿਤਾਬ ਆ ਉਹਦਾ ਜਿਹੜਾ ਅਖੀਰਲੀ ਐਤ ਆ ਉਹ ਇਸ ਤਰ੍ਹਾਂ ਆ ਕਿ 19 ਦਿਨੀ ਇਜ਼ਰਾਈਲ ਦਾ ਪਾਤਸ਼ਾਹ ਕੋਈ ਨਹੀਂ ਸੀ, ਜੋ ਕਿਸੇ ਨੂੰ ਚੰਗਾ ਦਿਸਦਾ ਸੀ ਸੋ ਕਰਦਾ ਸੀ। This was the state of the land. ਔਰ ਇਹ ਕੁਛ ਉਸ ਸਮੇਂ ਧਰਤੀ ਤੇ ਹੋ Instead ਰਿਹਾ of ਸੀ। doing what was right in God's eyes, people were doing what was right in their own eyes. ਉਹਨਾਂ ਨੂੰ ਕੋਈ ਫਰਕ ਨਹੀਂ ਸੀ, ਫਿਕਰ ਸੀਗਾ ਕਿ ਅਸੀਂ ਪਰਮੇਸ਼ਰ ਦੇ ਜੋ ਠੀਕ ਆ ਉਹ ਕਰੀਏ, ਉਹ ਕਰਦੇ ਸੀ ਜੋ ਉਹਨਾਂ ਨੂੰ ਚੰਗਾ ਲੱਗਦਾ ਸੀ। Just like the day and age we live in today. ਕਿ ਜਿਸ ਤਰ੍ਹਾਂ ਅੱਜ ਕੱਲ ਦੀ ਦੁਨੀਆ ਦੇ ਵਿੱਚ ਅਸੀਂ ਰਹਿ ਰਹੇ ਹਾਂ, Everybody is doing what is right in their own eyes. ਕਿ ਜੋ ਕੁਛ ਅੱਜ ਕੱਲ ਲੋਕਾਂ ਨੂੰ ਚੰਗਾ ਲੱਗਦਾ ਉਹ ਕੁਛ ਹੀ ਕਰ ਰਹੇ ਆ। So this was Israel, a nation under God that had drifted away from him. ਔਰ ਇਹ ਸੀਗੀ ਕਿ ਜਿਹੜੀ ਇਜ਼ਰਾਈਲ ਕੌਮ ਜੋ ਪਰਮੇਸ਼ਰ ਦੀ ਸੀਗੀ ਔਰ ਉਹ ਪਰਮੇਸ਼ਰ ਤੋਂ ਦੂਰ ਹੋਏ ਸੀ। And the Bible, it says in Deuteronomy, God said to the people, if you drift away from me, then one of the things I will do is send a famine in the land, no rain. ਔਰ ਪਰਮੇਸ਼ਰ ਨੇ ਕਿਹਾ ਸੀਗਾ ਉਹਨਾਂ ਨੂੰ ਵਿਵਸਥਾ ਸਾਧ ਦੀ ਕਿਤਾਬ ਦੇ ਵਿੱਚ ਕਿ ਜੇ ਤੁਸੀਂ ਅਣਆਗਿਆਕਾਰੀ ਕਰੋਗੇ ਤੇ ਮੈਂ ਜਿਹੜਾ ਮੀਂਹ ਨੂੰ ਰੋਕ ਦੂੰਗਾ ਔਰ ਉੱਥੇ ਕਾਲ ਪੈ ਜਾਊਗਾ। And so there's a famine in the land. ਔਰ ਇੱਥੇ ਕੀ ਸੀਗਾ ਕਿ ਕਾਲ ਪੈ ਗਿਆ ਸੀ। So these are dark days. ਔਰ ਇਹ ਜਿਹੜੇ ਸੀ ਹਨੇਰੇ ਦੇ ਦਿਨ ਸੀਗੇ। But it's into this dark period ਪਰ ਇਹ ਜਿਹੜਾ ਹਨੇਰੇ ਦਾ ਸਮਾਂ ਸੀ that we have the story of one family. ਕਿ ਇਹ ਇੱਕ ਪਰਿਵਾਰ ਦੀ ਕਹਾਣੀ ਜਿਹੜੀ ਅਸੀਂ ਦੇਖਦੇ ਹਾਂ। A whole book is devoted to them. ਔਰ ਇਹ ਜਿਹੜੀ ਕਿਤਾਬ ਆ ਇਸ ਪਰਿਵਾਰ ਦੇ ਉੱਤੇ ਹੀ ਕਹਾਣੀ ਉਹਦੀ ਬਣਦੀ ਆ। That shows that even in darkness there is hope. ਕਿ ਇਹ ਵੀ ਅਸੀਂ ਦੇਖਦੇ ਹਾਂ ਕਿ ਉਸ ਔਖੇ ਸਮੇਂ ਉਸ ਹਨੇਰੇ ਦੇ ਸਮੇਂ ਵਿੱਚ ਵੀ ਇੱਕ ਉਮੀਦ ਦਿਸਦੀ ਆ। The book of Ruth ਜਿਹੜੀ ਰੂਥ ਦੀ ਕਿਤਾਬ ਆ is like a diamond that shines against the dark background. ਔਰ ਉਹ ਹੈਗਾ ਕਿ ਜਿਸ ਤਰ੍ਹਾਂ ਇੱਕ ਹੀਰਾ ਜਿਹੜਾ ਆ ਕਿ ਜਿਹੜਾ ਪਿੱਛੇ ਹਨੇਰਾ ਹੁੰਦਾ ਉਹ ਹਨੇਰੇ ਦੇ ਵਿੱਚ ਜਿਹੜਾ ਹੀਰਾ ਚਮਕਦਾ ਆ And it shines. ਔਰ ਉਹ ਚਮਕਦਾ ਆ। That's the context. ਔਰ ਇਹ ਜਿਹੜੀ ਅਸੀਂ ਗੱਲ ਦੇਖਦੇ ਹਾਂ God rescues this pagan girl. ਕਿ ਇਹ ਜਿਹੜੀ ਇੱਕ ਲੜਕੀ ਆ ਕਿ ਜਿਹੜੀ ਪਰਮੇਸ਼ਰ ਦੇ ਲੋਕਾਂ ਦੇ ਵਿੱਚੋਂ ਨਹੀਂ ਸੀ ਉਹਨੂੰ ਬਚਾਉਂਦਾ। He redeems her. ਔਰ ਉਹਨੂੰ ਪਰਮੇਸ਼ਰ ਉਹਨੂੰ ਨਿਸਤਾਰਾ ਦਿੰਦਾ ਆ। Shows love and grace to her and makes her into an ancestor of Christ. ਔਰ ਪਰਮੇਸ਼ਰ ਉਹਨੂੰ ਆਪਣੀ ਦਇਆ ਭਲਾਈ ਪਿਆਰ ਦਿਖਾਉਂਦਾ ਆ ਔਰ ਪਰਮੇਸ਼ਰ ਦੇ ਲੋਕਾਂ ਦੇ ਘਰਾਣੇ ਵਿੱਚ ਉਹਨੂੰ ਲੈ ਕੇ ਆਉਂਦਾ ਆ। There is a famine all over the world at the moment. There's a famine in this land that we live in. ਔਰ ਇਸ ਵੇਲੇ ਜੋ ਦੁਨੀਆ ਦੇ ਵਿੱਚ ਜਿਹੜਾ ਕਾਲ ਆ ਉਹ ਸਾਰੀ ਧਰਤੀ ਉੱਤੇ ਪਿਆ। Not a famine of food or water. ਔਰ ਉਹ ਇਸ ਵੇਲੇ ਨਹੀਂ ਕਾਲ ਸੀ ਗੱਲ ਕਰਦੇ ਕਿ ਜਿਹੜਾ ਲੋਕਾਂ ਨੂੰ ਕੁਝ ਪੀਣ ਨੂੰ ਨਹੀਂ ਮਿਲਦਾ ਖਾਣ ਨੂੰ ਨਹੀਂ ਮਿਲਦਾ ਉਹ ਕਾਲ ਨਹੀਂ। But because of the coronavirus, a famine of interaction, we cannot mix with each other. ਔਰ ਉਹ ਕਿ ਜਿਹੜੇ ਹੁਣ ਹਾਲਾਤ ਹੋ ਗਏ ਕਰੋਨਾ ਵਾਇਰਸ ਦਾ ਕਰਕੇ ਕਿ ਜਿਹੜਾ ਹੁਣ ਅਸੀਂ ਇੱਕ ਦੂਸਰੇ ਨੂੰ ਮਿਲ ਗਿਲ ਨਹੀਂ ਸਕਦੇ, ਅਸੀਂ ਇਸ ਤਰ੍ਹਾਂ ਦਾ ਕਾਲ ਆ। Why? ਕਿਉਂ? Is it because everybody's doing what is right in their own eyes and God is bringing judgment? ਕੀ ਇਹ ਕੁਛ ਇਹ ਹੋ ਰਿਹਾ ਕਿ ਜੋ ਦੁਨੀਆ ਨੂੰ ਚੰਗਾ ਲੱਗਦਾ ਉਹ ਕੁਛ ਕਰ ਰਹੀ ਤੀ ਪਰਮੇਸ਼ਰ ਕੋਈ ਨਿਆਂ ਲਿਆ ਰਿਹਾ? And is God saying, ਔਰ ਕੀ ਪਰਮੇਸ਼ਰ ਇਹ ਕਹਿ ਰਿਹਾ look, stay in your houses.
ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, Stop talking to each other. ਕਿ ਤੁਸੀਂ ਇੱਕ ਦੂਸਰੇ ਦੇ ਨਾਲ ਗੱਲਬਾਤ ਬੰਦ ਕਰ Because ਦਿਓ। I want you to talk to me and turn to me. ਔਰ ਉਹ ਚਾਹੁੰਦਾ ਹੈ ਕਿ ਤੁਸੀਂ ਮੇਰੇ ਵੱਲ ਮੁੜੋ ਔਰ ਮੇਰੇ ਨਾਲ ਤੁਸੀਂ ਗੱਲਬਾਤ ਕਰੋ, Because you've neglected me. ਕਿਉਂਕਿ ਤੁਸੀਂ ਮੈਨੂੰ ਛੱਡ ਦਿੱਤਾ, ਤਿਆਗ ਦਿੱਤਾ। Stop your lawlessness. Stop your ਕਿ idolatry. ਤੁਸੀਂ ਜਿਹੜੇ ਆਪਣੇ ਇਸ ਵੇਲੇ ਦੇਵੀ ਦੇਵਤਿਆਂ ਬਣਾਏ ਹੋਏ ਆ, ਤੁਸੀਂ ਉਹਨਾਂ ਨੂੰ ਛੱਡ ਕੇ Stop. ਤੁਸੀਂ ਮੇਰੇ ਵੱਲ ਮੁੜੋ। Stop your worship of wealth and false religion and turn to me. ਕਿ ਇਸ ਵੇਲੇ ਜਿਹੜੇ ਤੁਹਾਡੇ ਝੂਠੇ ਧਰਮ ਆ, ਜੋ ਤੁਹਾਡੀ ਆਪਣੀਆਂ ਜਾਇਦਾਦ ਪੈਸਾ ਤੇਲਾ ਜਿਹੜੀ ਉਹਦੀ ਉਪਾਸਨਾ ਕਰਦੇ, ਤੁਸੀਂ ਉਹਨੂੰ ਛੱਡ ਕੇ ਮੇਰੇ ਵੱਲ ਆਓ। And who knows, in this darkness, ਔਰ ਕੌਣ ਜਾਣਦਾ ਕਿ ਇਸ ਹਨੇਰੇ ਸਮੇਂ ਦੇ ਵਿੱਚ, in these tragic times, ਔਰ ਇਹ ਜਿਹੜਾ ਇੱਕ ਬਹੁਤ ਔਖਾ ਸਮਾਂ ਇਹਦੇ ਵਿੱਚ, there may be some diamonds. ਔਰ ਹੋ ਸਕਦਾ ਕਿ ਇਸ ਵੇਲੇ ਕੋਈ ਜਿਹੜੇ ਹੀਰੇ ਆ Some ਉਹ ਚਮਕਣ, stories like Ruth of redemption of people coming to Christ. ਔਰ ਉਹ ਕਿ ਜਿਸ ਤਰ੍ਹਾਂ ਰੂਥ ਦੀ ਅਸੀਂ ਕਹਾਣੀ ਦੇਖਦੇ ਕਿਸ ਤਰ੍ਹਾਂ ਪਰਮੇਸ਼ਰ ਨੇ ਨਿਸਤਾਰਾ ਦਿੱਤਾ, ਇਸ ਤਰ੍ਹਾਂ ਕੁਛ ਇਸ ਵੇਲੇ ਪਰਮੇਸ਼ਰ ਕਰੇ। So, firstly, there was tragic times. ਔਰ ਪਹਿਲੀ ਗੱਲ ਕਿ ਜਿਹੜਾ ਇਹ ਦੁੱਖ ਦਾ ਔਖਾ ਸਮਾਂ ਸੀ, Secondly, tragic choices. ਔਰ ਉਹ ਕਿ ਜਦੋਂ ਅਸੀਂ ਖੁਆਇਸ਼, ਜਦੋਂ ਅਸੀਂ ਫੈਸਲੇ ਕਰਦੇ ਹਾਂ ਔਖੇ ਸਮੇਂ ਦੇ ਵਿੱਚ। Now, during this time of famine, ਔਰ ਇਹ ਜਿਹੜਾ ਇਹ ਕਾਲ ਦੇ ਸਮੇਂ ਦੇ ਵਿੱਚ the book zooms in on one family, as I've mentioned, a certain man from Bethlehem in Judah. ਔਰ ਇਹ ਕਿ ਜਿਹੜਾ ਇੱਕ ਖਾਸ ਮਨੁੱਖ ਹੈਗਾ ਆ ਬੈਥਲੇਮ ਦਾ, ਯਹੂਦਾ ਦੇ ਵਿੱਚੋਂ, ਉਹਦੇ ਉੱਤੇ ਗੱਲ ਲੱਗਦੀ ਆ। Verse 2 tells us that his name was Elimelech. ਔਰ ਦੂਸਰੀ ਐਚ ਉਹਦਾ ਨਾਂ ਸਾਨੂੰ ਪਤਾ ਲੱਗਦਾ ਕਿ ਅਲੀ ਮਲਕ ਉਹਦਾ ਨਾਂ ਆ, His wife's name was Naomi. ਔਰ ਉਹਦੀ ਤੀਵੀਂ ਦਾ ਨਾਂ ਹੈਗਾ ਨਿਓਮੀ, He has two sons, ਔਰ ਉਹਦੇ ਦੋ ਪੁੱਤਰ ਆ, Mahlon and Chilion. ਮਹਿਲੋਨ ਅਤੇ ਕਲਿਓਨ। And we are told in verse 1 ਔਰ ਪਹਿਲੀ ਐਸ ਨੂੰ ਪਤਾ ਲੱਗਦਾ that during the famine this man left Bethlehem. ਕਿ ਇਸ ਕਾਲ ਦੇ ਸਮੇਂ ਦੇ ਵਿੱਚ ਉਹ ਬੈਥਲੇਮ ਤੋਂ ਚੱਲ ਪਿਆ, ਛੱਡ Now, ਗਿਆ। Bethlehem means house of bread. ਔਰ ਜਿਹੜਾ ਬੈਥਲੇਮ ਦਾ ਮਤਲਬ ਹੈਗਾ ਕਿ ਜਿਹੜਾ ਕਿ ਰੋਟੀ ਦਾ ਘਰ। But there was no bread in the house of bread anymore because of the famine. ਪਰ ਉਹ ਹੁਣ ਇਸ ਵੇਲੇ ਜਿਹੜਾ ਰੋਟੀ ਦਾ ਘਰ ਜਿਹਨੂੰ ਕਿਹਾ ਜਾਂਦਾ ਆ, ਉੱਥੇ ਕਾਲ ਦਾ ਕਰਕੇ ਉੱਥੇ ਹੁਣ ਰੋਟੀ ਹੈ ਨਹੀਂ। This was in the region of Judah. ਔਰ ਇਹ ਯਹੂਦਾ ਦਾ ਜਿਹੜਾ ਸੀਗਾ ਇਲਾਕਾ, ਉਹਦੀ ਗੱਲ ਹੋ ਰਹੀ ਹੈ। Judah means praise. ਔਰ ਉਹ ਯਹੂਦਾ ਕੀ ਮਤਲਬ ਕਿ ਜਿਹੜੀ ਪ੍ਰਸ਼ੰਸਾ, So there's no bread ਔਰ ਉੱਥੇ ਰੋਟੀ ਵੀ ਹੈ ਨਹੀਂ in the house of bread ਕਿ ਉਹ ਕਿ ਜਿਹੜਾ ਰੋਟੀ ਦਾ ਘਰ ਆ, because there was no praise of God, the worship of God in Judah. ਕਿਉਂਕਿ ਯਹੂਦਾ ਦੇ ਵਿੱਚ ਜੋ ਪਰਮੇਸ਼ਰ ਦੀ ਉਪਾਸਨਾ ਪ੍ਰਸ਼ੰਸਾ ਹੋਣੀ ਚਾਹੀਦੀ ਸੀਗੀ, ਉਹ ਉੱਥੇ ਹੈ ਨਹੀਂ। So these places did not live up to their names. ਔਰ ਇਹ ਜਿਹੜੇ ਨਾਂ ਦੱਸੇ ਗਏ ਆ, ਇਹ ਨਾਵਾਂ ਦੇ ਮੁਤਾਬਕ ਉੱਥੇ ਕੁਝ ਹੈ ਨਹੀਂ ਸੀ। This man Elimelech, ਔਰ ਇਹ ਜਿਹੜਾ ਮਨੁੱਖ ਅਲੀ ਮਲਕ, his name means my God is king. ਔਰ ਉਹਦੇ ਨਾਂ ਦਾ ਮਤਲਬ ਕੀ ਆ ਕਿ ਜਿਹੜਾ ਮੇਰਾ ਪਰਮੇਸ਼ਰ ਆ ਉਹ ਰਾਜਾ ਆ। But it seems that he did not live up to his name. ਔਰ ਇੱਥੇ ਕੀ ਦੇਖਦੇ ਆ ਕਿ ਉਹ ਵੀ ਆਪਣੇ ਨਾਂ ਦੇ ਮੁਤਾਬਕ ਉਹ ਇਹ ਸਬੂਤ ਨਹੀਂ ਚੰਗਾ ਪੇਸ਼ ਕਰਦਾ, Because he left the promised land to go to Moab. ਕਿਉਂਕਿ ਉਹ ਜਿਹੜੀ ਵਾਅਦੇ ਵਾਲੀ ਧਰਤੀ ਨੂੰ ਛੱਡ ਕੇ ਉਹ ਮੁਆਬ ਨੂੰ ਤੁਰ ਪੈਂਦਾ ਆ। He did not trust God as his king, as his name suggests, to provide for him in Bethlehem and sustain him. ਔਰ ਕਿ ਜਿਸ ਤਰ੍ਹਾਂ ਉਹਦੇ ਨਾਂ ਦੇ ਮੁਤਾਬਕ ਕਿ ਜਿਹੜਾ ਉਹਦਾ ਰਾਜਾ ਆ ਉਹ ਉਹਦੀ ਦੇਖਭਾਲ ਕਰੂਗਾ, ਉਹ ਉਸ ਨਾਂ ਦੇ ਮੁਤਾਬਕ ਉਹਨੇ ਵਿਸ਼ਵਾਸ ਨਹੀਂ ਕੀਤਾ। Now, some scholars say Elimelech just went and moved his family to provide for them, and there's nothing wrong with that. Maybe that's the situation. ਔਰ ਕਈ ਜਿਹੜੇ ਵਿਦਵਾਨ ਆ ਉਹ ਇਸ ਤਰ੍ਹਾਂ ਸੋਚ ਰੱਖਦੇ ਆ ਕਿ ਹਾਂ ਕਿ ਉਸ ਸਮੇਂ ਦੇ ਮੁਤਾਬਕ ਅਲੀ ਮਲਕ ਆਪਣੇ ਪਰਿਵਾਰ ਨੂੰ ਲੈ ਕੇ ਗਿਆ, ਕਿਉਂਕਿ ਉਹਦਾ ਇਹ ਹੱਕ ਬਣਦਾ ਸੀਗਾ ਕਿ ਉਹਦਾ ਇੰਤਜ਼ਾਮ ਕਰੇ, ਔਰ ਇਹ ਚੰਗੀ ਸੋਚ ਠੀਕ ਵੀ ਆ। But there seems to be something more here. ਪਰ ਇੱਥੋਂ ਕੀ ਦੇਖਦੇ ਆ ਕਿ ਇੱਕ ਤੋਂ ਇੱਕ ਹੋਰ ਅੱਗੇ ਚੀਜ਼ ਦਿਸਦੀ ਆ There seems to be a lack of trust in God's promises to provide for his people. ਕਿ ਜਿਹੜਾ ਪਰਮੇਸ਼ਰ ਦਾ ਜਿਹੜਾ ਇੱਕ ਵਾਅਦਾ ਸੀਗਾ, ਉਹਦੇ ਵਿੱਚ ਉਹਨਾਂ ਦਾ ਜਿਹੜਾ ਭਰੋਸਾ ਸੀਗਾ ਉਹ ਉੱਥੇ ਸਾਨੂੰ ਦਿਖਾਈ ਨਹੀਂ And he ਦਿੰਦਾ। chose to go far away from God's people. ਔਰ ਉਹਨੇ ਕੀ ਦੇਖਦੇ ਆ ਕਿ ਉਹਨੇ ਕੀ ਕੀਤਾ ਕਿ ਜਿਹੜੇ ਪਰਮੇਸ਼ਰ ਦੇ ਲੋਕਾਂ ਤੋਂ ਬਹੁਤ ਉਹ ਦੂਰ ਜਾਂਦਾ ਆ, Far away from the worship of God. ਕਿ ਉਹ ਕਿ ਜਿੱਥੇ ਸੱਚੇ ਪਰਮੇਸ਼ਰ ਦੀ ਉਪਾਸਨਾ ਹੁੰਦੀ ਸੀ, ਉੱਥੋਂ ਉਹ ਬਹੁਤ ਦੂਰ ਚਲੇ ਜਾਂਦਾ And ਹੈ। move him to a nation of idolatry. ਔਰ ਉਹ ਉਸ ਕੌਮ ਦੇ ਜਾਂਦਾ ਕਿ ਜਿੱਥੇ ਮੂਰਤੀ ਪੂਜਕ ਜਿਹੜੇ ਝੂਠੇ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ। This was a wicked nation. ਔਰ ਇਹ ਜਿਹੜੀ ਕੌਮ ਸੀਗੀ ਇੱਕ ਬਹੁਤ ਘਿਨੌਣੀ ਕੌਮ And he ਸੀ, would have been exposed to all the evils of the nation. ਔਰ ਉੱਥੇ ਫਿਰ ਸਾਰਾ ਕੁਝ ਉਹਨੂੰ ਜੋ ਵੀ ਮਿਲਣਾ ਸੀਗਾ ਦੇਖਣ ਨੂੰ, ਉਹ
ਉਹ ਅੱਛਾ ਨਹੀਂ ਸੀ। And they end up doing things that are contrary to God's word. ਔਰ ਫਿਰ ਉਹਨਾਂ ਨੇ ਉਹਨਾਂ ਗੱਲਾਂ ਦੇ ਵਿੱਚ ਲੱਗ ਜਾਣਾ ਸੀਗਾ ਕਿ ਜਿਹੜੀਆਂ ਗੱਲਾਂ ਪਰਮੇਸ਼ਰ ਦੇ ਸਾਹਮਣੇ ਠੀਕ ਨਹੀਂ। Later we read ਔਰ ਬਾਅਦ ਚ ਅਸੀਂ in ਦੇਖਦੇ ਹਾਂ verse 4 ਚੌਥੀ ਆਇਤ ਦੇ ਵਿੱਚ that the two sons took two pagan wives. ਕਿ ਜਿਹੜੇ ਦੋ ਉਹਦੇ ਪੁੱਤਰ ਸੀਗੇ ਉਹਨਾਂ ਨੇ ਉਹ ਮਵਾਬ ਦੀਆਂ ਧੀਆਂ ਦੇ ਵਿੱਚੋਂ ਵਿਆਹ ਕੀਤੇ, Orpah and Ruth. ਕਿ ਜਿਹੜੇ ਆਰਪਾਰ ਅਤੇ ਰੂਥ ਸੀ। So it seems that Elimelech and his family had drifted away from God. ਪਰ ਕੀ ਇੱਥੇ ਅਸੀਂ ਦੇਖਦੇ ਹਾਂ ਕਿ ਅਲੀਮਲਕ ਤੇ ਉਹਦਾ ਜਿਹੜਾ ਪਰਿਵਾਰ ਸੀਗਾ ਉਹ ਪਰਮੇਸ਼ਰ ਤੋਂ ਇੱਕ ਪਾਸੇ ਹੋ ਗਿਆ। Look, life is not neat and tidy, is it? ਔਰ ਜਿਹੜੀ ਜ਼ਿੰਦਗੀ ਆ ਉਹ ਇਦਾਂ ਨਹੀਂ ਕਿ ਬਹੁਤ ਸੋਹਣੀ ਸੁੰਦਰ ਜਿਹੜੀ ਉਹ ਹਰ ਸਮੇਂ ਸੋਹਣੀ ਲੱਗਦੀ ਆ। Famines come upon us. ਔਰ ਜਿਹੜੇ ਕਾਲ ਆ ਉਹ ਵੀ ਸਾਡੇ ਉੱਤੇ ਆ ਜਾਂਦੇ ਆ। God tests our faith ਔਰ ਉਹ ਕਿ ਜਿਹੜੇ ਸਾਡੇ ਜ਼ਿੰਦਗੀ ਦੇ ਵਿੱਚ ਇਮਤਿਹਾਨ ਹੁੰਦੇ ਆ to see what choices we will make. ਕਿ ਅਸੀਂ ਫਿਰ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਕਰਦੇ ਆ। Will we run away from God? ਕਿ ਅਸੀਂ ਪਰਮੇਸ਼ਰ ਤੋਂ ਦੂਰ ਦੌੜ ਜਾਵਾਂਗੇ Because you say God's not been good to me? ਔਰ ਕਿ ਅਸੀਂ ਇਹ ਕਹੀਏ ਕਿ ਹਾਂ ਕਿ ਪਰਮੇਸ਼ਰ ਨੇ ਮੇਰੇ ਨਾਲ ਬਹੁਤ ਭਲਾਈ ਨਹੀਂ ਕੀਤੀ। Will you run like Elimelech to Moab into the world? ਕਿ ਕੀ ਜਿਹੜੀ ਅਲੀ ਮਲਕ ਵਾਂਗੂ ਅਸੀਂ ਦੌੜ ਜਾਈਏ ਪਰਮੇਸ਼ਰ ਵੱਲੋਂ ਦੁਨੀਆ ਦੇ ਵਿੱਚ। What choices will we make? ਕਿ ਅਸੀਂ ਕਿਸ ਤਰ੍ਹਾਂ ਦਾ ਫੈਸਲਾ ਕਰਾਂਗੇ। There's an expression in English. ਇਸ ਅੰਗਰੇਜ਼ੀ ਦੇ ਵਿੱਚ ਕੁਝ ਇਸ ਤਰ੍ਹਾਂ ਆਉਂਦਾ ਆ। We say this is the acid test. ਔਰ ਉਹ ਹੈਗਾ ਕਿ ਇਹ ਸਮਾਂ ਆ ਕਿ ਜਿਹੜਾ ਹੁਣ ਇਸ ਵੇਲੇ ਇਮਤਿਹਾਨ ਦਾ ਆ। And this term was originated when gold was often tested by putting it into acid. ਔਰ ਉਹ ਕਿ ਜਦੋਂ ਇੱਕ ਇਮਤਿਹਾਨ ਦਾ ਸਮਾਂ ਹੁੰਦਾ ਕਿ ਜਦੋਂ ਹੁਣ ਉਹ ਜਿਹੜਾ ਗੋਲਡ ਕਰਨ ਦਾ ਸਮਾਂ ਹੁੰਦਾ ਆ। Fake gold would decompose, nothing would happen to real gold. ਔਰ ਉਹ ਜਿਹੜੀ ਅਸਲੀਅਤ ਆ ਉਹ ਜਦੋਂ ਪਰਖੀ ਜਾਂਦੀ ਆ ਔਰ ਜਿਹੜਾ ਇੱਕ ਝੂਠਾ ਹੁੰਦਾ ਉਹ ਹਾਰ ਜਾਂਦਾ ਆ। God tests his people. ਔਰ ਜਿਹੜਾ ਪਰਮੇਸ਼ਰ ਆ ਜਦੋਂ ਆਪਣੇ ਲੋਕਾਂ ਨੂੰ ਪਰਖਦਾ ਆ। Will we decompose? Are we real believers? Are we genuinely his? ਕਿ ਕੀ ਸੱਚੀ ਮੁੱਚੀ ਅਸੀਂ ਉਹ ਵਿਸ਼ਵਾਸੀ ਹੈਗੇ ਆ ਕਿ ਜਿਹੜੇ ਸੱਚੇ ਆ ਵਿਸ਼ਵਾਸੀ। If not, you will run away into Moab, into the world. ਔਰ ਜੇ ਨਹੀਂ ਤੇ ਫਿਰ ਕੀ ਹੋਊਗਾ ਕਿ ਅਲੀ ਮਲਕ ਵਾਂਗੂ ਫਿਰ ਜਿਹੜੇ ਦੁਨੀਆ ਦੇ ਵਿੱਚ ਅਸੀਂ ਦੌੜ ਜਾਵਾਂਗੇ। You will never his in the first place. ਔਰ ਫਿਰ ਤੁਸੀਂ ਕਦੀ ਵੀ ਪਹਿਲਾਂ ਹੀ ਸੱਚੇ ਮੁੱਚੀ ਵਿਸ਼ਵਾਸੀ ਨਹੀਂ Or you ਸੀ may backslide. ਜਾਂ ਫਿਰ ਤੁਸੀਂ ਠੰਡੇ ਪੈ ਜਾਓਗੇ। God will test ਔਰ ਪਰਮੇਸ਼ਰ ਇਮਤਿਹਾਨ to ਲਿਆਊਗਾ see where your faith really is. ਔਰ ਫਿਰ ਦੇਖੂਗਾ ਕਿ ਸੱਚੀ ਮੁੱਚੀ ਤੁਹਾਡਾ ਵਿਸ਼ਵਾਸ ਕਿੱਥੇ ਆ। He will squeeze us ਔਰ ਉਹ ਸਾਨੂੰ ਨਿਚੋੜੂਗਾ like we squeezed an ਕਿ orange ਜਿਸ ਤਰ੍ਹਾਂ ਇੱਕ ਜਿਹੜਾ ਸੰਤਰਾ ਹੁੰਦਾ ਜਿਹਨੂੰ ਉਹਨੂੰ ਨਿਚੋੜਦੇ ਆ to see what comes out of our mouths and the way we behave. ਔਰ ਕਿ ਕਿਸ ਤਰ੍ਹਾਂ ਉਸ ਸਮੇਂ ਇਮਤਿਹਾਨ ਦੇ ਸਮੇਂ ਵਿੱਚ ਕੀ ਕੋਈ ਸਾਡੇ ਬੁੱਲਾਂ ਤੋਂ ਜਾਂ ਅਸੀਂ ਕੀ ਫੈਸਲੇ ਕਰਦੇ ਆ। Either we will stay in the house of bread and will trust the bread of life, Jesus, ਕਿ ਜਾਂ ਤੇ ਅਸੀਂ ਭਰੋਸਾ ਰੱਖਾਂਗੇ ਕਿ ਜੋ ਪ੍ਰਭੂ ਯਿਸੂ ਮਸੀਹ ਰੋਟੀ ਦਾ ਘਰ ਆ ਉਹ ਤੇ ਅਸੀਂ ਭਰੋਸਾ ਰੱਖ ਕੇ ਉਹਦੇ ਵਿੱਚ ਕੋਲ ਰਵਾਂਗੇ to supply our spiritual needs, ਕਿ ਜੋ ਸਾਡੀਆਂ ਆਤਮਿਕ ਲੋੜਾਂ ਆ ਉਹ ਸਾਨੂੰ ਪੂਰੀਆਂ ਕਰੂਗਾ। or we'll run away from God into Moab. ਔਰ ਜਾਂ ਫਿਰ ਜਿਹੜਾ ਮੁਆਬ ਦਾ ਜਿਹੜਾ ਪਰਮੇਸ਼ਰ ਆ ਜਿਹੜਾ ਝੂਠਾ ਹੈਗਾ ਉਹਦੇ ਕੋਲ ਜਾਵਾਂਗੇ। So we've seen, firstly, ਔਰ ਪਹਿਲਾਂ ਕੀ ਦੇਖਿਆ there were tragic times. ਕਿ ਇੱਕ ਦੁੱਖ ਦਾ ਸਮਾਂ ਸੀ Everybody was doing what was right in their own eyes. ਕਿ ਜੋ ਵੀ ਕੁਝ ਲੋਕਾਂ ਨੂੰ ਚੰਗਾ ਲੱਗਦਾ ਸੀਗਾ ਉਹ ਕੁਝ ਆਪਣੀ ਅੱਖਾਂ ਦੇ ਸਾਹਮਣੇ ਕਰ ਰਹੇ ਸੀ। Secondly, there are tragic choices ਔਰ ਫਿਰ ਦੂਸਰੀ ਗੱਲ ਕੀ ਆ ਕਿ ਜਿਹੜੇ ਫੈਸਲੇ ਜਿਹੜੇ ਹੁੰਦੇ ਆ ਜਦੋਂ ਔਖੇ ਫੈਸਲੇ ਹੁੰਦੇ ਆ made by Elimelech. ਔਰ ਕਿ ਜਿਸ ਤਰ੍ਹਾਂ ਅਲੀ ਮਲਕ ਦੇ ਸਾਹਮਣੇ ਇੱਕ ਫੈਸਲਾ ਸੀ ਕਰਨਾ। Finally, tragic consequences. ਔਰ ਫਿਰ ਅਸੀਂ ਕੀ ਦੇਖਦੇ ਆ ਕਿ ਜਿਹੜਾ ਨਤੀਜਾ ਉਹਨਾਂ ਗੱਲਾਂ ਦਾ ਫੈਸਲਿਆਂ ਦਾ ਕਿੰਨਾ ਮੁਸ਼ਕਲ ਆਉਂਦਾ ਹੈ। Verse 3 ਤੀਸਰੀ ਅਧ ਵਿੱਚ tells us that Elimelech died. ਕਿ ਜਿਹੜਾ ਅਲੀ ਮਲਕ ਨਿਓਮੀ ਦਾ ਪਤੀ ਮਰ ਜਾਂਦਾ ਹੈ His wife is left alone as a widow with two sons. ਔਰ ਕੀ ਦੇਖਦੇ ਆ ਕਿ ਜਿਹੜੀ ਉਹਦੀ ਪਤਨੀ ਆ ਉਹ ਵਿਧਵਾ ਦੋ ਆਪਣੇ ਪੁੱਤਰਾਂ ਦੇ ਨਾਲ ਰਹਿ ਗਈ ਆ। They take these pagan wives. ਔਰ ਉਹ ਜਿਹੜੇ ਦੋ ਮੁਆਬਣਾ ਤੀਮੀਆਂ ਲੈ ਲੈਂਦੇ ਆ। Naomi must have thought to herself, ਔਰ ਨਿਓਮੀ ਨੇ ਸ਼ਾਇਦ ਸੋਚਿਆ ਹੋਣਾ my husband is dead, ਕਿ ਮੇਰਾ ਪਤੀ ਮਰ ਗਿਆ but my children will provide for me, my sons will provide for me. ਕਿ ਹੁਣ ਜਿਹੜੇ ਮੇਰੇ ਪੁੱਤਰ ਆ ਉਹ ਮੇਰੀ ਦੇਖਭਾਲ ਕਰਨਗੇ। But Mahlon, ਔਰ ਮਹਿਲੋਨ which means sick, ਔਰ ਕਿ ਉਹ ਜਿਹੜਾ ਕਿ ਜਿਹੜਾ ਬਿਮਾਰ ਆਉਂਦਾ ਆ ਨਾ and Kilion, which means wasting away, ਔਰ ਕਲਿਓਨ ਉਹ ਕਿ ਜਿਹੜਾ ਹੌਲੀ ਹੌਲੀ ਜਿਹੜਾ ਉਹ ਖਰਾਬ ਹੋ ਰਿਹਾ।
they live up to their names and they sadly die as well. ਔਰ ਇਹ ਕੀ ਦੇਖਦੇ ਆ ਕਿ ਉਹ ਆਪਣੇ ਨਾਂ ਦੇ ਮੁਤਾਬਕ ਜੀਏ ਔਰ ਉਹਨਾਂ ਦੀ ਮੌਤ ਹੋ ਜਾਂਦੀ ਆ। So Naomi is left ਕਿ ਹੁਣ ਇਸ ਵੇਲੇ ਜਿਹੜੀ ਨਿਓਮੀ ਆ ਉਹ ਰਹਿ ਗਈ ਆ with her two daughters-in-laws. ਕਿ ਹੁਣ ਇਸ ਵੇਲੇ ਜਿਹੜੀਆਂ ਉਹਦੀਆਂ ਦੋ ਨੌਹਾਂ ਆ ਉਹਨਾਂ ਦੇ ਨਾਲ ਉਹ ਰਹਿ ਗਈ ਆ She's destitute, she's poor. ਕਿ ਹੁਣ ਇਸ ਵੇਲੇ ਉਹ ਬਹੁਤ ਗਰੀਬੀ ਦੇ ਵਿੱਚ ਆ She has nothing anymore. ਕਿ ਹੁਣ ਇਸ ਵੇਲੇ ਉਹਦੇ ਕੋਲ ਕੁਝ ਨਹੀਂ ਹੈਗਾ। She has no one to provide for her. In that culture, widows were provided for by their sons, by their families. ਔਰ ਉੱਥੇ ਅਸੀਂ ਕੀ ਦੇਖਦੇ ਹਾਂ ਕਿ ਹੁਣ ਇਸ ਵੇਲੇ ਉਹਦਾ ਕੋਈ ਵੀ ਸਹਾਰਾ ਨਹੀਂ ਹੈਗਾ। ਉਸ ਸਮੇਂ ਦੇ ਵਿੱਚ ਜਿਹੜੇ ਸੀਗੇ ਉਹਦੇ ਜਿਹੜੇ ਆਪਣੇ ਪੁੱਤਰ ਜਾਂ ਉਹਦਾ ਪਤੀ ਉਹਦੀ ਦੇਖਭਾਲ ਕਰਨ ਨੂੰ ਕੁਝ ਹੈ ਨਹੀਂ। Maybe this was God's chastening for disobedience, for backsliding. ਔਰ ਹੋ ਸਕਦਾ ਕਿ ਇਹ ਇੱਕ ਪਰਮੇਸ਼ਰ ਦਾ ਤਾੜਨਾ ਹੋਵੇ ਕਿ ਜਦੋਂ ਉਹ ਪਰਮੇਸ਼ਰ ਤੋਂ ਦੂਰ ਚਲ ਗਏ ਸੀਗੇ, ਠੰਡੇ ਪੈ ਗਏ ਸੀ। But it was certainly tragic and sad. ਪਰ ਇਹ ਕਹਿ ਸਕਦੇ ਹਾਂ ਕਿ ਇਹ ਜਿਹੜਾ ਬਹੁਤ ਦੁੱਖ ਦਾ ਸਮਾਂ ਸੀ। What do we hear about these days on the news? There's a famine in the land. ਔਰ ਅਸੀਂ ਅੱਜ ਕੱਲ੍ਹ ਅਸੀਂ ਕੀ ਦੇਖਦੇ ਹਾਂ, ਕੀ ਸੁਣਦੇ ਖਬਰਾਂ ਦੇ ਵਿੱਚ And we hear of death all the time. ਕਿ ਜਿਹੜੇ ਕਾਲ ਪਏ ਹੋਏ ਦੁਨੀਆ ਦੇ ਵਿੱਚ ਔਰ ਜਿਹੜੇ ਕਿ ਮੌਤ ਚਾਸ਼ ਫਿਰੇ ਆ। 600 people have died, 700 today, 500 today, 400 today. ਔਰ ਕੀ ਅਸੀਂ ਦੇਖਦੇ ਹਾਂ ਖਬਰਾਂ ਦੇ ਵਿੱਚ ਕਿ 600 ਬੰਦਾ ਮਰ ਗਿਆ, ਅੱਜ 500 ਮਰ ਗਿਆ, 400 ਮਰ ਗਿਆ, ਇਹੀ ਖਬਰਾਂ ਦੇਖਦੇ ਹਾਂ People are dying ਕਿ ਜਿਹੜੇ ਲੋਕ ਉਹ ਮਰ ਰਹੇ ਆ from every community, ਕਿ ਜਿਹੜੇ ਹਰ ਇੱਕ ਜਿਹੜੇ ਕੌਮਾਂ ਕਬੀਲਿਆਂ ਘਰਾਣਿਆਂ ਦੇ ਵਿੱਚੋਂ, from every religious background. ਔਰ ਉਹ ਕਿ ਜਿਹੜੇ ਭਾਵੇਂ ਕਿਸੇ ਵੀ ਧਰਮ ਨੂੰ ਮੰਨਦੇ ਹੋਣ ਸਾਰੇ ਮਰ ਰਹੇ Christians are not exempt. ਆ। ਔਰ ਇਹ ਨਹੀਂ ਕਿ ਜਿਹੜੇ ਕ੍ਰਿਸਚਨ ਆ ਉਹ ਮਰ ਨਹੀਂ ਰਹੇ। We've had deaths in the church. ਕਿ ਅਸੀਂ ਮੰਡਲੀ ਦੇ ਵਿੱਚ ਚਰਚ ਦੇ ਵਿੱਚ ਸਾਡੇ ਚ ਮੌਤਾਂ ਹੋਈਆਂ। The church building in which my wife and I got married, the pastor of that church died in Wolverhampton. ਔਰ ਉਹ ਕਿ ਜਿੱਥੇ ਸਾਡਾ ਵਿਆਹ ਹੋਇਆ ਸੀਗਾ ਉਹ ਉੱਥੇ ਦਾ ਜਿਹੜਾ ਪਾਸਵਾਨ ਸੀਗਾ ਉਹਦੀ ਵੀ ਮੌਤ ਹੋ ਗਈ। I know of godly people who have died. ਔਰ ਉਹ ਪਤਾ ਹੈ ਕਿ ਜਿਹੜੇ ਸੱਚੇ ਮੁੱਚੀ ਪਰਮੇਸ਼ਰ ਨੂੰ ਜਾਣਨ ਵਾਲੇ ਉਹਨਾਂ ਦੀ ਮੌਤ ਹੋ ਗਈ। It's got nothing to do with chastening. It's because we live. It's the consequences of the world we live in. ਔਰ ਇਹ ਨਹੀਂ ਹੈਗਾ fallen world. ਕਿ ਔਰ ਇਹ ਨਹੀਂ ਹੈਗਾ ਕਿ ਹਮੇਸ਼ਾ ਜਿਹੜਾ ਆ ਉਹ ਪਰਮੇਸ਼ਰ ਦੀ ਤਾੜਨਾ ਹੀ ਹੁੰਦੀ ਆ, ਪਰ ਜਿਹੜੀ ਮੌਤ ਆਉਂਦੀ ਆ ਕਿਉਂਕਿ ਅਸੀਂ ਦੁਨੀਆ ਦੇ ਵਿੱਚ ਰਹਿ ਰਹੇ ਹਾਂ, ਜਿਹੜੀ ਡਿੱਗੀ ਹੋਈ ਦੁਨੀਆ ਆ। Gita's friend at work, ਔਰ ਗੀਤਾ ਦੀ ਕੋਈ ਸਹੇਲੀਆਂ ਜਿਹੜੀਆਂ ਕੰਮ ਤੇ, her husband died of the coronavirus. ਕਿ ਜਿਹੜਾ ਉਹਦਾ ਪਤੀ ਉਹ ਕਰੋਨਾ ਵਾਇਰਸ ਨੇ ਮਰ ਗਿਆ। He was strong. ਉਹ ਤਕੜਾ ਸੀ, ਮਜ਼ਬੂਤ ਸੀ। The same day her aunt died. ਔਰ ਉਸੇ ਦਿਨ ਉਹਦੀ ਆਂਟੀ ਦੀ ਡੈਥ ਹੋ ਗਈ। And then her sister-in-law died. ਔਰ ਉਹਦੀ ਫਿਰ ਜਿਹੜੀ ਸਿਸਟਰ ਲੋ ਉਹਦੀ ਵੀ ਡੈਥ ਹੋ ਗਈ। 3 members of one family. ਔਰ ਉਹ ਤਿੰਨ ਜਿਹੜੇ ਇਨਸਾਨ ਇੱਕ ਪਰਿਵਾਰ ਦੇ ਵਿੱਚ। This is the world. This is the situation we're in. ਔਰ ਇਸ ਵੇਲੇ ਜਿਹੜੀ ਦੁਨੀਆ ਦੀ ਹਾਲਤ ਇਸ ਤਰ੍ਹਾਂ ਦੀ ਹੋਈ ਆ। Job lost his 10 children. He was a godly man. ਕਿ ਜਿਹੜਾ ਅਯੂਬ ਵੱਲ ਕੀ ਦੇਖਦੇ ਆ ਕਿ ਉਹ ਪਰਮੇਸ਼ਰ ਦਾ ਬੰਦਾ ਸੀ, ਪਰਮੇਸ਼ਰ ਨੂੰ ਮੰਨਣ ਵਾਲਾ ਸੀਗਾ, ਔਰ ਉਹਦੇ 10 ਜਿਹੜੇ ਬੱਚੇ ਇੱਕ ਦਿਨ ਦੇ ਵਿੱਚ ਮਰ ਗਏ। What did he say? ਉਹ ਕੀ ਕਹਿੰਦਾ? The Lord gave, the Lord has taken away. Blessed be the name of the Lord. ਔਰ ਉਹਨੇ ਕੀ ਕਿਹਾ ਕਿ ਪਰਮੇਸ਼ਰ ਨੇ ਦਿੱਤਾ, ਪਰਮੇਸ਼ਰ ਲੈ ਗਿਆ, ਉਹਦਾ ਨਾਮ ਮੁਬਾਰਕ ਹੋਵੇ। The same here. ਔਰ ਇਹ ਕੁਛ ਅਸੀਂ ਦੇਖਦੇ ਇੱਥੇ। The Lord gave to Naomi a husband and 2 sons. The Lord gave and the Lord took away. ਔਰ ਇੱਥੇ ਕੀ ਦੇਖਦੇ ਆ ਕਿ ਨਿਓਮੀ ਨੂੰ ਵੀ ਪਰਮੇਸ਼ਰ ਨੇ ਉਹਦਾ ਪਤੀ ਤੇ ਉਹਦੇ ਪੁੱਤਰ ਦਿੱਤੇ ਸੀਗੇ ਔਰ ਪਰਮੇਸ਼ਰ ਉਹਨਾਂ ਨੂੰ ਲੈ ਗਿਆ। Can you see here in this opening section there is tragedy after tragedy after tragedy. ਇੱਥੇ ਕੀ ਦੇ ਅਸੀਂ ਦੇਖਦੇ ਹਾਂ ਕਿ ਜਦੋਂ ਰੂਥ ਦੀ ਕਿਤਾਬ ਜਿਹੜੀ ਉਹ ਸ਼ੁਰੂ ਹੁੰਦੀ ਆ, ਉੱਥੇ ਦੁੱਖ ਤੋਂ ਬਾਅਦ ਹੋਰ ਦੁੱਖ, ਕਈ ਦੁੱਖ ਸਾਨੂੰ ਦੇਖਣ ਨੂੰ ਮਿਲਦੇ ਆ। There was tragedy because of the period of time. Everybody was doing right in their own eyes. ਔਰ ਇਹ ਉਹ ਸਮਾਂ ਸੀਗਾ ਕਿ ਜਿਹੜਾ ਦੁੱਖਾਂ ਦਾ ਸਮਾਂ ਸੀਗਾ, ਔਰ ਜਿਹੜੇ ਲੋਕ ਸੀਗੇ ਉਹ ਕੁਝ ਕਰ ਰਹੇ ਸੀਗੇ ਜੋ ਉਹਨਾਂ ਦੀ ਨਿਗਾਹ ਦੇ ਵਿੱਚ ਠੀਕ ਲੱਗਦਾ ਸੀ। There was moral and spiritual tragedy. ਔਰ ਉੱਥੇ ਉਹ ਵੀ ਸੀਗਾ ਕਿ ਜਿਹੜੇ ਗਲਤ ਕੰਮ ਹੁੰਦੇ ਸੀਗੇ ਉਸ ਸਮੇਂ ਦੇ ਵਿੱਚ। There was a famine. ਔਰ ਉੱਥੇ ਕਾਲ ਵੀ ਸੀ। Tragedy. ਔਰ ਉਹ ਕਿ ਜਿਹੜਾ ਇਹ ਕਾਲ ਦਾ ਦੁੱਖ ਸੀ। There's the leaving of Bethlehem. Tragedy. ਔਰ ਉਹ ਕਿ ਜਿਹੜਾ ਬੈਥਲੇਮ ਨੂੰ ਛੱਡ ਕੇ ਜਾਣਾ ਉਹ ਵੀ ਦੁੱਖ ਦਾ ਸਮਾਂ ਸੀ। There's the death of a husband. Tragedy. ਔਰ ਉੱਥੇ ਕੀ ਦੇਖਦੇ ਆ ਉਹਦਾ ਜਿਹੜਾ ਪਤੀ ਦੀ ਮੌਤ ਹੋਈ ਉਹ ਵੀ ਦੁੱਖ ਦਾ ਸਮਾਂ ਆ। There's the death of 2 sons.
tragedy. ਔਰ ਇਹ ਕਿ ਜਿਹੜੇ ਦੋ ਉਹਦੇ ਪੁੱਤਰ ਉਹਨਾਂ ਦੀ ਮੌਤ ਹੋਈ, ਇਹ ਵੀ ਇੱਕ ਦੁੱਖ ਦਾ ਸਮਾਂ ਸੀ Tragedy after ਕਿ tragedy. ਕੀ ਸਾਨੂੰ ਦੇਖਣ ਨੂੰ ਮਿਲਦਾ, ਬਾਰ-ਬਾਰ ਉਸ ਦੇ ਕੀ ਦੇਖਦੇ ਆ ਕਿ ਔਖਾ ਸਮਾਂ, ਦੁੱਖ ਆ, ਮੁਸੀਬਤਾਂ ਆ। But wait, ਪਰ ਥੋੜਾ ਇੰਤਜ਼ਾਰ ਕਰੋ because it is out of this tragedy ਕਿ ਇਹ ਜਿਹੜਾ ਸਾਰਾ ਕੁਝ ਅਸੀਂ ਦੇਖਦੇ ਆ ਕਿ ਜਿਹੜੇ ਦੁੱਖ, ਪੀੜਾ, ਮੁਸੀਬਤਾਂ ਉਹਨਾਂ ਦੇ this ਵਿੱਚੋਂ mess, ਕਿ ਇਹ ਜਿਹੜਾ ਸਾਰਾ ਕੁਝ ਦੇਖਣ ਨੂੰ This- ਲੱਗਦਾ ਕਿ ਬਹੁਤ ਖਰਾਬ ਆ, terrible situation, ਕਿ ਇਹ ਜਿਹੜੀ ਅਸੀਂ ਦੇਖਦੇ ਆ ਹਾਲਾਤ ਕਿ ਕਿੰਨੇ ਇੰਨੇ ਮਾੜੇ ਹਾਲਾਤਾਂ ਦੇ ਵਿੱਚੋਂ that God will bring blessing to Ruth. ਕਿ ਕੀ ਉੱਥੇ ਅਸੀਂ ਦੇਖਦੇ ਆ ਕਿ ਪਰਮੇਸ਼ਰ ਨੇ ਇਹਨਾਂ ਦੇ ਵਿੱਚੋਂ ਪਰਮੇਸ਼ਰ ਨੇ ਬਰਕਤਾਂ ਰੂਥ ਦੇ ਵਾਸਤੇ ਕੱਢਣੀਆਂ ਸੀ Through the twists and the turns ਕਿ ਇਹ ਕਿ ਜਿਹੜੀਆਂ ਉਸ ਵੇਲੇ ਗੁੰਝਲਾਂ ਪਈਆਂ ਹੋਈਆਂ ਸੀਗੀਆਂ, ਜਿਹੜੇ ਕੋਈ ਸਮਝ ਨਹੀਂ ਸੀ ਆ ਰਿਹਾ ਇਹਨਾਂ and ਦੇ the ਵਿੱਚੋਂ, setbacks of her life. ਕਿ ਜਿਹੜੀ ਉਹਦੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਜੋ ਮੁਸ਼ਕਲਾਂ ਦੇ ਨਾਲ ਭਰਿਆ ਹੋਇਆ ਸੀ, God is going to bring her into the family line of Christ. ਔਰ ਉਹ ਪਰਮੇਸ਼ਰ ਨੇ ਉਹਨੂੰ ਕੀ ਕਰਨਾ ਸੀਗਾ ਕਿ ਰੂਥ ਨੂੰ ਪ੍ਰਭੂ ਯਿਸੂ ਮਸੀਹ ਦੇ ਘਰਾਣੇ ਦੇ ਵਿੱਚ ਉਹਨੂੰ ਲੈ ਕੇ ਆਉਣਾ ਸੀ। And nothing will thwart his plans. ਔਰ ਜੋ ਕੁਝ ਪਰਮੇਸ਼ਰ ਕਰਨਾ ਚਾਹੁੰਦਾ ਸੀਗਾ, ਕੋਈ ਵੀ ਚੀਜ਼ ਜਾਂ ਕੋਈ ਵੀ ਕੰਮ ਉਹਦੇ ਰੁਕਾਵਟ ਨਹੀਂ ਸੀ ਬਣ ਸਕਦਾ, Because God is a God of providence who controls all things and his purposes will come to pass. ਕਿਉਂਕਿ ਪਰਮੇਸ਼ਰ ਇਹ ਉਹ ਪਰਮੇਸ਼ਰ ਆ ਕਿ ਜੋ ਕੁਝ ਉਹਨੇ ਆਪਣੇ ਯੋਜਨਾ ਦੇ ਵਿੱਚ ਲਿਆ ਕੇ ਕਰਨਾ ਆ ਉਹ ਕਰੂਗਾ, ਕੁਝ ਵੀ ਉਹਨੂੰ ਢਾਹ ਨਹੀਂ ਸਕਦਾ। And this is true of you today if you are a believer. ਔਰ ਅੱਜ ਜੇ ਤੁਸੀਂ ਸੱਚੀ ਮੁੱਚੀ ਵਿਸ਼ਵਾਸੀ ਆ ਤੇ ਅੱਜ ਤੁਹਾਡੇ ਵਾਸਤੇ ਵੀ ਇਹ ਗੱਲ ਲੱਗਦੀ ਆ God has plans for your life. ਕਿ ਪਰਮੇਸ਼ਰ ਦੇ ਤੁਹਾਡੀ ਜ਼ਿੰਦਗੀ ਦੇ ਵਾਸਤੇ ਇਰਾਦੇ ਹੈਗੇ ਆ, And nothing will thwart those plans. ਔਰ ਉਹ ਕਿ ਜਿਹੜੀਆਂ ਯੋਜਨਾਵਾਂ ਜੋ ਪਲਾਨ ਬਣਨੇ ਆ ਕੁਝ ਵੀ ਉਹ ਨਹੀਂ ਇੱਕ ਪਾਸੇ ਨਹੀਂ ਹੋਣਗੇ। And even if people die, ਔਰ ਭਾਵੇਂ ਜਿਹੜੇ ਲੋਕ ਅਸੀਂ ਦੇਖਦੇ ਆ ਕਿ ਮਰ ਵੀ ਰਹੇ ਆ, God's plans are still good. ਪਰ ਫਿਰ ਵੀ ਜਿਹੜੇ ਪਰਮੇਸ਼ਰ ਦੇ ਇਰਾਦੇ ਆ ਉਹ ਚੰਗੇ ਆ, Because he can use that to fulfill his purposes. ਕਿਉਂਕਿ ਉਹ ਸਾਨੂੰ ਪਰਮੇਸ਼ਰ ਆਪਣੇ ਇਰਾਦਿਆਂ ਨੂੰ ਪੂਰੇ ਕਰਨ ਵਾਸਤੇ ਇਸਤੇਮਾਲ ਕਰ ਸਕਦਾ ਹੈ। And I stand here today before you. ਔਰ ਅੱਜ ਮੈਂ ਇੱਥੇ ਖੜਾ ਹਾਂ ਤੁਹਾਡੇ ਸਾਹਮਣੇ, I have seen the providence of God in the life of our family. ਔਰ ਮੈਂ ਦੇਖਿਆ ਆ ਕਿ ਆਪਣੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਪਰਮੇਸ਼ਰ ਨੇ ਫਰਕ ਜਿਹੜੇ ਇੰਤਜ਼ਾਮ ਕੀਤੇ। Because 38 years ago, ਕਿਉਂਕਿ 38 ਸਾਲ ਪਹਿਲਾਂ ਦੀ ਗੱਲ I lost a brother at the age of 22. ਕਿ ਜਿਹੜਾ ਮੇਰਾ ਭਰਾ ਸੀਗਾ ਉਹ ਪ੍ਰਭੂ ਦੇ ਕੋਲ ਚਲ ਗਿਆ ਜਦੋਂ ਉਹਦੀ ਉਮਰ 22 ਸਾਲ ਦੀ Who ਸੀ, was a Christian. ਕਿ ਉਹ ਜਿਹੜਾ ਪ੍ਰਭੂ ਨੂੰ ਜਾਣਦਾ ਸੀ। And out of that tragedy, ਔਰ ਉਸ ਜਿਹੜਾ ਇਹ ਦੁੱਖ ਦੇ ਸਮੇਂ ਦੇ ਵਿੱਚੋਂ God brought about good. ਔਰ ਪਰਮੇਸ਼ਰ ਨੇ ਉਹਦੇ ਵਿੱਚੋਂ ਭਲਾਈ ਕੱਢੀ। Because it's only after his death we came to the Lord. ਕਿਉਂਕਿ ਉਹੋ ਹੀ ਸੀਗਾ ਕਿ ਜਦੋਂ ਉਹਦੀ ਮੌਤ ਤੋਂ ਬਾਅਦ ਅਸੀਂ ਜਿਹੜੇ ਐਸੇ ਪਰਿਵਾਰ ਦੇ ਵਿੱਚ ਪ੍ਰਭੂ ਦੇ ਵਿੱਚ ਆਏ God is in control. ਕਿ ਪਰਮੇਸ਼ਰ ਹੈ ਜੋ ਸਾਰਾ ਕੁਝ ਸੰਭਾਲਦਾ ਆ। Let me finish by telling you a very quick story. ਔਰ ਇੱਕ ਜਿਹੜੀ ਕਹਾਣੀ ਆ ਉਹ ਜਲਦੀ ਦੱਸ ਕੇ ਬੰਦ Just in ਕਰਾਂਗੇ a few minutes. ਔਰ ਥੋੜੇ ਸਮੇਂ ਦੇ ਵਿੱਚ। In 2015, a man went to Nicaragua. 2015 ਦੇ ਵਿੱਚ ਇੱਕ ਮਨੁੱਖ ਨਿਕਰਾਗੁਆ ਤੇ ਗਿਆ He saw the state of the country. ਔਰ ਉਹਨੇ ਉਸ ਮੁਲਕ ਦੇ ਹਾਲਾਤ ਦੇਖੇ And he decided to fill a container with medical supplies and send it to the country to help the hospitals. ਔਰ ਉਹਨੇ ਸਾਰਾ ਕੁਝ ਇੰਤਜ਼ਾਮ ਕਰਕੇ ਕੰਟੇਨਰ ਭਰ ਕੇ ਜਿਹੜੀਆਂ ਦਵਾਈਆਂ ਸੀਗੀਆਂ ਉਸ ਮੁਲਕ ਵਿੱਚ ਭੇਜੀਆਂ। It took a lot of work and effort. He put his heart and soul in collecting the money. ਔਰ ਉਹਨੂੰ ਬਹੁਤ ਔਖਾ ਲੱਗਾ ਜਦੋਂ ਸਾਰਾ ਕੁਝ ਇੰਤਜ਼ਾਮ ਕਰਨਾ ਸੀਗਾ, ਪੈਸਾ ਇਕੱਠਾ ਕਰਨਾ ਸੀਗਾ, ਸਾਰਾ ਕੁਝ ਤਿਆਰ ਕਰਨਾ And he ਸੀ। shipped it to Nicaragua. ਔਰ ਉਹ ਉਸ ਮੁਲਕ ਨੂੰ ਉਹਨੇ ਜਦੋਂ ਸਾਰਾ ਕੁਝ ਭੇਜਿਆ It landed there in August 2019. ਔਰ ਅਗਸਤ 2019 ਦੇ ਵਿੱਚ ਉੱਥੇ ਸਾਰਾ ਕੁਝ ਪਹੁੰਚਿਆ। But the container couldn't be found or opened rather, or released. ਔਰ ਪਰ ਜੇ ਕੀ ਹੋਇਆ ਕਿ ਜਿਹੜਾ ਜਿੱਥੇ ਕੰਟੇਨਰ ਸੀਗਾ ਉਹ ਨਹੀਂ ਪਹੁੰਚ ਸਕਿਆ, ਨਹੀਂ ਖੁੱਲ ਸਕਿਆ Because there weren't proper documents. ਕਿਉਂਕਿ ਉੱਥੇ ਜਿਹੜੇ ਕਾਗਜ਼ ਪੱਤਰ ਚਾਹੀਦੇ ਸੀਗੇ ਪੂਰੇ ਨਹੀਂ ਸੀ। This man was a Christian who sent it. ਔਰ ਇਹ ਜਿਹੜੇ ਜਿਹਨੇ ਭੇਜਿਆ ਸੀਗਾ ਉਹ ਪਰਮੇਸ਼ਰ ਨੂੰ ਬੰਦਾ ਜਾਣਦਾ ਸੀ। And then some missionaries got in touch with him ਔਰ ਕੁਝ ਜਿਹੜੇ ਮਿਸ਼ਨਰੀ ਉਹਦੇ ਨਾਲ ਉਹਨਾਂ ਦੀ ਗੱਲਬਾਤ to ਹੋਈ track it down. ਔਰ ਉਹਨਾਂ ਦੇਖਿਆ ਕਿ ਇਹ ਕੀ ਹੋ ਰਿਹਾ, ਕੀ ਗੱਲਬਾਤ There ਹੈ। was confusion, delays, difficulties. ਔਰ ਉੱਥੇ
ਮੁਸ਼ਕਲਾਂ ਸੀਗੀਆਂ ਮੁਸੀਬਤਾਂ ਸੀਗੀਆਂ ਕੁਝ ਪਤਾ ਨਹੀਂ ਸੀ ਲੱਗਦਾ ਕੀ ਗੱਲਬਾਤ ਹੈ Delay after delay. ਔਰ ਕੀ ਹੋ ਸਕਿਆ ਕਿ ਦੇਰੀ ਹੋ ਜਾਂਦੀ ਸੀ ਦੇਰੀ But ਹੋ ਜਾਂਦੀ eventually the container was found and it was opened. ਔਰ ਫਿਰ ਅਖੀਰ ਤੇ ਉਹ ਜਿਹੜਾ ਕੰਟੇਨਰ ਸੀਗਾ ਉਹ ਮਿਲਿਆ ਔਰ ਖੋਲ੍ਹਿਆ ਗਿਆ All the equipment was there. ਔਰ ਕਿ ਜੋ ਉਹ ਜਿਹੜਾ ਵੀ ਸਮਾਨ ਸੀਗਾ ਉਹ ਸਾਰਾ ਕੁਝ ਉੱਥੇ ਸੀ What did they find? ਉਹਨਾਂ ਨੇ ਕੀ ਲੱਭਿਆ Face masks, ਕਿ ਜਿਹੜੀਆਂ ਮਾਸਕਾਂ ਆ ਉਹਨਾਂ ਨੂੰ ICU beds, ਕਿ ਉਹ ਕਿ ਜਿਹੜੀਆਂ ਬਿਸਤਰੇ ਬਣਦੇ ਆ ਜਿਹੜੇ ਆਈਸੀਯੂ ਦੇ ਵਿੱਚ ਹੁੰਦੇ ਆ oxygen supplies, ਕਿ ਜਿਹੜੀ ਆਕਸੀਜਨ ਆ ਜਿਹੜੀ ਸਾਨੂੰ ਚਾਹੀਦੀ ਹੁੰਦੀ ਉਹ ਸੀ gloves. ਕਿ ਜਿਹੜੇ ਦਸਤਾਨੇ ਹੱਥਾਂ ਤੇ ਪਾਈਦੇ ਆ God knew in 2015 ਪਰਮੇਸ਼ਰ ਨੂੰ 2015 ਦੇ ਵਿੱਚ ਪਤਾ ਸੀ of what would happen. ਕਿ ਕੀ ਹੋਣਾ ਹੈ ਆਉਣ ਵਾਲੇ 19 ਦੇ ਵਿੱਚ The container had been delayed. ਕਿ ਜਿਹੜਾ ਉਹ ਕੰਟੇਨਰ ਜਿਹਦੇ ਸਮਾਨ ਸੀਗਾ ਉਹ ਇੱਧਰ ਉੱਧਰ ਸੀਗਾ ਉਹ ਦੇਰ ਹੋ ਗਈ Held back ਔਰ ਉਹ ਪਤਾ ਨਹੀਂ ਸੀ ਕਿੱਥੇ ਗਿਆ until it was needed on the 26th of March when it was opened. ਔਰ ਉਹ ਸਮਾਂ ਕਿ ਜਿਹੜਾ 26 ਮਾਰਚ ਨੂੰ ਜਦੋਂ ਖੋਲ੍ਹਿਆ ਗਿਆ ਉਹ ਸਹੀ ਸਮਾਂ ਦੇ ਮੁਤਾਬਕ ਉਹ ਮਿਲਿਆ When the coronavirus broke out. ਔਰ ਉਹ ਕਿ ਜਦੋਂ ਜਿਹੜੀ ਕਰੋਨਾ ਵਾਇਰਸ ਜਦੋਂ ਉਹਦਾ ਕੰਮ ਸ਼ੁਰੂ ਹੋਇਆ And the supplies were given to 19 hospitals. ਔਰ ਉੱਥੇ ਕਿ ਜਿਹੜੇ 19 ਹਸਪਤਾਲ ਸੀਗੇ ਉਹਨਾਂ ਨੂੰ ਉਹ ਜਿਹੜਾ ਸੀਗਾ ਸਮਾਨ ਉਹ ਦਿੱਤਾ ਗਿਆ God has his plans. God is a God of providence. ਕਿ ਪਰਮੇਸ਼ਰ ਜਿਹੜਾ ਹੈਗਾ ਆ ਉਹਦੀ ਇੱਕ ਯੋਜਨਾ ਆ ਉਹਦੇ ਪਲਾਨ ਆ ਉਹਦੇ ਇੰਤਜ਼ਾਮ ਆ And even in our mistakes and our frustrations and our delays and tragic situations. ਔਰ ਕਈ ਵਾਰੀ ਜਿਹੜੀਆਂ ਸਾਡੀਆਂ ਆਪਣੀਆਂ ਗਲਤੀਆਂ ਹੁੰਦੀਆਂ ਆ ਜਾਂ ਕਿ ਅਸੀਂ ਕੋਈ ਗਲਤ ਫੈਸਲੇ ਕਰ ਲੈਂਦੇ ਆ ਜਾਂ ਕੋਈ ਸਾਨੂੰ ਕੋਈ ਸਮਝ ਨਹੀਂ ਆਉਂਦੀ ਉਹਨਾਂ ਦੇ ਵਿੱਚ ਵੀ He has his plans. ਕਿ ਉਹ ਪਰਮੇਸ਼ਰ ਦੇ ਇਰਾਦੇ ਕੁਝ ਯੋਜਨਾ ਹੁੰਦੀਆਂ ਆ And his plan for you today ਔਰ ਅੱਜ ਜੋ ਉਹਦਾ ਇਰਾਦਾ ਤੁਹਾਡੇ ਵਾਸਤੇ is that you turn to him ਕਿ ਇਸ ਵੇਲੇ ਤੁਸੀਂ ਪਰਮੇਸ਼ਰ ਵੱਲ ਮੁੜੋ and that you come to Christ ਕਿ ਤੁਸੀਂ ਮਸੀਹ ਦੇ ਕੋਲ ਆਵੋ and believe in this great God. ਔਰ ਉਹ ਕਿ ਜਿਹੜਾ ਇੱਕ ਵੱਡਾ ਪਰਮੇਸ਼ਰ ਆ ਮਹਾਨ ਪਰਮੇਸ਼ਰ ਆ ਉਹਦੇ ਵਿੱਚ ਵਿਸ਼ਵਾਸ ਕਰੋ Amen. ਆਮੀਨ के रक्षा तुम्ही हो करते हैं तुझको सादर प्रणाम गाते हैं तेरे ही गुणगान हालेलुया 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 आमीन सहारा सारे संकट से हमको बचाना तेरे हाथों में जीवन हमारा है अपनी राहों पर हमको चलाना हालेलुया हालेलुया की रचना हम तेरी करुणा हमारा तेरा है शैतान को छूने न देना हालेलुया हालेलुया हमारे बढ़ाना जीवन की हमारी इस नैया को सागर में खोने न देना हालेलुया हालेलुया हालेलुया
Okay, let's close the meeting in prayer. ਹੁਣ ਅਸੀਂ ਪ੍ਰਾਰਥਨਾ ਵਿੱਚ ਮੀਟਿੰਗ ਬੰਦ ਕਰਾਂਗੇ। Father in heaven, Lord, we thank you that you are an all-powerful God. ਸਵਰਗੀ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਕੇ ਤੁਸੀਂ ਤਾਕਤਵਰ ਮਹਾਨ ਪਰਮੇਸ਼ਰ ਹੈ। We thank you, Lord, that you are a God who provides for his people. ਔਰ ਭਾਈ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਉਹ ਪਰਮੇਸ਼ਰ ਆ ਕਿ ਜੋ ਆਪਣੇ ਲੋਕਾਂ ਵਾਸਤੇ ਇੰਤਜ਼ਾਮ ਕਰਦੇ ਆ। Involved with your people. ਔਰ ਕਿ ਤੁਸੀਂ ਲੋਕਾਂ ਦੀ ਜ਼ਿੰਦਗੀ ਵਿੱਚ ਸ਼ਾਮਲ ਹੁੰਨੇ ਆ। Through the ups and downs, through the frustrations. ਕਿ ਉਹ ਕਿ ਜਦੋਂ ਭਾਜੀ ਜਦੋਂ ਤਰਾ ਚੜਾ ਜ਼ਿੰਦਗੀ ਦੇ ਵਿੱਚ ਆਉਂਦੇ ਆ। Through our errors, through your chastenings. ਔਰ ਉਹ ਕਿ ਜਿਹੜੀਆਂ ਸਾਡੀਆਂ ਆਪਣੀਆਂ ਖੁਦ ਗਲਤੀਆਂ ਹੁੰਦੀਆਂ ਔਰ ਜੋ ਸਾਨੂੰ ਤੁਸੀਂ ਤਾੜਦੇ ਆ। You are above it all. ਕਿ ਤੁਸੀਂ ਸਭ ਕਾਸੇ ਦੇ ਉੱਤੇ ਆ। To fulfill your purposes in our lives which are good. ਔਰ ਭਾਜੀ ਜੋ ਤੁਹਾਡੇ ਇਰਾਦੇ ਸਾਡੀ ਜ਼ਿੰਦਗੀਆਂ ਦੇ ਵਿੱਚ ਚੰਗੇ ਆ ਭਲੇ ਆ ਉਹਨਾਂ ਤੁਸੀਂ ਪੂਰੇ ਕਰਦੇ ਆ। So Lord, in the climate that we're living in the dark times we're living in. ਔਰ ਪ੍ਰਭੂ ਜੀ ਇਸ ਵੇਲੇ ਜੋ ਉਸ ਔਖੇ ਸਮੇਂ ਹਨੇਰੇ ਸਮੇਂ ਵਿੱਚ ਅਸੀਂ ਜੀ ਰਹੇ ਆ। Help us, Lord, to trust you. ਔਰ ਭਾਜੀ ਸਾਡੀ ਮਦਦ ਕਰੋ ਕਿ ਤੁਹਾਡੇ ਉੱਤੇ ਅਸੀਂ ਭਰੋਸਾ Day ਰੱਖੀਏ by day. ਕਿ ਹਰ ਇੱਕ ਦਿਨ ਦੇ ਵਿੱਚ And to know that you are truly in control. ਔਰ ਸੱਚਮੁੱਚ ਅਸੀਂ ਇਹ ਜਾਣੀਏ ਦੇਖੀਏ ਕਿ ਸੱਚਮੁੱਚ ਤੁਸੀਂ ਸਾਰਾ ਕੁਝ ਸੰਭਾਲਦੇ ਆ। We pray these things. ਔਰ ਸਾਰਾ ਕੁਝ ਮੰਗਦੇ ਆ ਪ੍ਰਭੂ ਯਿਸੂ ਮਸੀਹ ਦੇ In ਨਾਮ Jesus' name. ਪ੍ਰਭੂ ਦੇ ਨਾਮ ਦੇ ਵਿੱਚ। Amen. ਆਮੀਨ।